करो। सारे प्यारे बच्चों नूं प्यार भरी सत श्री अकाल। पंजाब सरकार स्कूल सिक्ख्या विभाग मानयोग सिक्ख्या सकत्तर श्री कृष्ण कुमार जी, SCERT तों साडे स्टेट दे कोआर्डीनेटर श्री हरप्रीत सिंह जी, उन्हां सारयां दे सहयोग दे नाल असीं इह सारा जिहड़ा चैनल है ओह तुहाडे सामने पेश कर रहे हाँ। सो साडे सारे जिहड़े लैसन हन ओह पंजाब स्कूल सिक्ख्या बोर्ड दी पाठ पुस्तक और सिलेबस के अनुसार चल रहे हैं। अज का जो साडा टॉपिक है टॉपिक ऑफ द डे दैट इज़ योर कॉटन टैक्सटाइल इंडस्ट्री। सो असी सर पंजाब स्कूल सिक्ख्या विभाग के पंजाब सरकार के बहुत बहुत धन्यवादी हाँ कि साडा साथ सारे दे रहे हैं, बच्चे साढ़े बहुत साथ दे रहे हैं, देखने वाले बच्चों को बड़े अच्छे रिस्पोंस और क्वेश्चन आ रहे हैं। असी कोशिश करते हैं कि उन्होंने जवाब भी नाल दे नाल ही देिए। सो अज साढ़े नाल इस विशेष सैशन दे विच साढ़े स्टेट के कोआर्डीनेटर सरदार यादविंदर सिंह जी मानसा तो साढ़े नाल मौजूद हैं। सो कॉटन टैक्स कंटिन्यू करांगे। सो मेरी रिक्वेस्ट है यादविंदर सर नूं कि वो कॉटन टैक्सटाइल इंडस्ट्री बारे बच्चों नाल गल करन। जी यादविंदर सर। हेलो। सो बहुत ही सत्कार है तेंद्र सर, माइक बंद। बहुत ही सत्कारित मेरे साथी तजिंदर सिंह जी, अज दा साढ़े नाल जिहड़े जिन्ने भी विद्यार्थी जुड़े ने पंजाब भर तो, अध्यापक साहबान जुड़े ने, जिन्ने भी प्यारे सारे, सो उन्हां दा असीं तहे दिलों शुक्रिया अदा करते हैं, क्योंकि इस COVID-19 की घड़ी के नाल हर एक बच्चे जिहड़े हैगे, कुछ अजकल सीजन चल रहा है, जीरी का सीजन चल रहा है, तो सारे अपने अपने कामां च व्यस्त ने, पर जिहड़े भी साढ़े इस चैनल लई ज्योग्राफी पढ़न दे लई टाइम कढ़दे ने, उन्हां दा बहुत बहुत धन्यवाद। सो अज दे सैशन च असीं प्यारे विद्यार्थीओ असीं गल करांगे सूती कपड़ा उद्योग दे बारे च। सो सूती कपड़े उद्योग की जिवें तुसीं पहला वीडियो देख रहे सी कि उस दे विच किस तरह जिहड़ियां सूती कपड़े नूं पहला कॉटन बा जिहड़ी उगाई जांदी है, उस तो बाद फिर कॉटन बॉल्स उहदे जदों लगदे हैगे आ, सो हुण जिहड़ा आउण वाला जिहड़ा सीजन चल रहा है हुण साडे पंजाब दे विच, सो इह कॉटन दा सीजन है। सो उस तो बाद जदों कॉटन दे जिहड़े बॉल्स लग जाणगे तां उसनूं फिर जिहड़े टिंडियां दी पछाण करना, तो उस तो बाद प्लग करके है जिहड़ा उन्हां नूं फिर मंडी करन दे विच लिजाया जांदा है, ते मंडी दे विच उस जदों बिकदी है क्रॉप, तो उस तो बाद दा जिहड़ा प्रोसैस है वह फिर अगे जिहड़ा मिलां दा प्रोसैस है, सो उत्थे जिहड़ा मिलां दे प्रोसैस दे विच जाया करदा है। सो इस तरह जिहड़ियां बहुत सारियां जिहड़ियां उह हैगियां ने तां उह गल्लां बातां ने उह आपां करांगे। सो हुण असीं अज दा जिहड़ा सैशन है वह शुरुआत करते हैं। सो अज दे सैशन दे विच असीं गल्लबात करांगे सूती कपड़ा उद्योग। सो प्यारे विद्यार्थीओ जिहड़ा ये तुसीं डायग्राम देख रहे हो, सो यह इंटीग्रेटेड टैक्सटाइल सैटअप है। सो सब तो पहला तुसीं इत्थे जिहड़ी वेख रहे हो कि सानूं जिहड़ा फाइबर है वह कित्थों मिलता है, सो जिहड़ियां कॉटन बॉल्स असीं प्लग कीतियां सीगियां, सो ਉੱਥੋਂ ਸਾਨੂੰ ਹੈ ਜਿਹੜੀ ਇਹ ਉਪਲੱਗ ਕਰਕੇ ਅਸੀਂ ਕੋਟਨ ਜਿਹੜੀ ਇਕੱਠੀ ਕਰਦੇ ਹੈਗੇ ਹਾਂ, ਕਪਾਹ ਹੈ ਜਿਹੜੀ ਉਹ ਇਕੱਠੀ ਕਰਦੇ ਹਾਂ। ਸੋ ਇਹ ਅਸੀਂ ਪਹਿਲਾਂ ਜਿਹੜਾ ਜਦੋਂ ਸਿਸਕੋ ਵੈਬੈਕਸ 'ਤੇ ਜਿਹੜਾ ਲੈਕਚਰ ਲਗਾਇਆ ਸੀਗਾ ਤਾਂ ਉੱਥੋਂ ਅਸੀਂ ਕਿੰਨੇ ਕਿਸਮਾਂ ਦੀ ਕਪਾਹ ਹੁੰਦੀ ਹੈ, ਕਿਸ ਤਰ੍ਹਾਂ ਦੀ ਕਪਾਹ ਹੁੰਦੀ ਹੈ, ਸਾਰੀ ਗੱਲਬਾਤ ਕੀਤੀ ਸੀਗੀ, ਤਾਂ ਉਸਦੇ ਵਿੱਚ ਅਸੀਂ ਇਹ ਸਾਰਾ ਕੁਛ ਗੱਲਾਂ ਬਾਤਾਂ ਪਹਿਲਾਂ ਕਰ ਚੁੱਕੇ ਹਾਂ, ਅਤੇ ਇਸ ਜੇ ਲਾਈਵ ਸੈਸ਼ਨ ਕੰਡਕਟ ਕਰਨ ਦੀ ਸਾਨੂੰ ਦੁਬਾਰਾ ਜ਼ਰੂਰਤ ਪਈ ਇਸ ਸੰਬੰਧੀ ਤਾਂ ਉਹ ਸੈਸ਼ਨ ਵੀ ਅਸੀਂ ਜਿਹੜਾ ਕਰ ਲਾਂਗੇ। ਤਾਂ ਹੁਣ ਉਸ ਤੋਂ ਬਾਅਦ ਜਿਹੜੀ ਅੱਗੇ ਪ੍ਰੋਸੈਸ ਜਾਂਦੀ ਹੈ ਉਹ ਹੈਗੀ ਹੈ ਯਾਰਨ ਮੈਨੂਫੈਕਚਰਿੰਗ। ਉਹ ਤੁਸੀਂ ਇੱਥੇ ਦੇਖ ਰਹੇ ਹੋ ਕਿ ਯਾਰਨ ਮੈਨੂਫੈਕਚਰਿੰਗ ਕਿਵੇਂ ਜਿਹੜੀ ਉਹ ਕੀਤੀ ਜਾਂਦੀ ਹੈ, ਤਾਂ ਉਸਦੇ ਵਿੱਚ ਜਿਹੜਾ ਇਸ ਨੂੰ ਜਿਹੜਾ
कॉटन तो है वो धागा तैयार किया जाता, कॉटन तो की है धागा तैयार किया जाता है। थले थोनू दस्या भी है जो जो फाइबर का कम है, जो कम है वो मैन मेड ही है। सो मैन बंदा बंदे तो अलावा जो प्लकिंग का कम है, सो बहुत सारे जो विकसित देशों के दे प्लकिंग लिए मशीन आ गई ने, पर कितने ना कि मैन पावर बिना है जो संभव नहीं। तो सैकेंड काम आ गया साढ़े को स्पिनिंग का, सो सैकेंड जो फेस है वो स्पिनिंग का फेस है। दैन थर्ड फेस के जिते फैब्रिक मैनुफैक्चरिंग होंगी है, फैब्रिक कपड़ा बन के तैयार होंगे, तो वो देखो अगले तीन अलग अलग पड़ा है। सो वीविंग भी आ जाती है, दैन निटिंग भी आ जाती है उन्होंने सियाना, तो बाद टैक्निकल जो टैक्सटाइल्स ने जिड़िया अलग अलग प्रकार दिन मशीन है, तो उस तो बाद जो फिर प्रोसैसिंग का काम होंगे। सो ये फेस थर्ड के ही होंगे ने सारिया गल्ला। सो जी पहला फैब्रिक मैनुफैक्चरिंग, टैक्निकल टैक्सटाइल, ये सारिया गल्ला जो जड़े इंडस्ट्री करी सी प्राइमरी उद्योग के पद्धर से कड़िया इंडस्ट्री होंगे ने, सैकेंडरी पद्धर से कड़िया होंगे ने, क्वाटनरी पद्धर से कड़िया होंगे ने, सो अगे वो असी पहला ही पढ़ चुके हैं। एंड इन लास्ट स्टेज जो कपड़ा बन के तैयार होंगे है, तो अगे तुम लास्ट स्टेज के जो गारमेंट मैनुफैक्चरिंग होंगी है, सो उसनों असी गारमेंटिंग फैमेंटिंग, कोई है जो ओसवाल का कपड़ा बनता है, कोई रेमंड का कपड़ा बनता हैगा, ठीक है। सो इस तरह अलग अलग जोड़े ब्रांड्स ने कपड़े दे तैयार किए जाते हैं। सो जी हल्की जी थोड़ा जो इंट्रो दसनी बिफोर वी प्रोसीड द सेशन, कि हल्की जी जो सैटअप है टैक्सटाइल्स इंडस्ट्री का जो सैटअप है वो किस तरह का हैगा, सो वो जी थानू है दसना बनता जी सू, तो ये थानू जो दसना बनता सीगा। तो अगे जदों असी चलते हाँ तो इस तो सब तो पहला असी जी एक हल्की जी इंट्रोडक्शन लवेंगे कि टैक्सटाइल फाइबर है कितों शुरुआत हुई, किमें की गलबात है, तो साडा जिहड़ा पूरे वर्ल्ड च की योगदान है। सो प्यारे विद्यार्थी हो, जिहड़ा साडा जिहड़ा टैक्सटाइल फाइबर है अते जिहड़ा सूत दे जिहड़ा उत्पादन है, जिहड़ा सूत मतलब कि जिहड़ी आपां कह सकते हैं धागे का उत्पादन, सो उहदे विच साडा जिहड़ा विश्व दे विच 14% जिहड़ा हिस्सा है वो भारत पाउंदा है, ठीक है। सो इत्थे लिखिया भी होया असी कि 14% जिहड़ा हिस्सा है उहदे विच भारत दा है हैगा। तो वर्तमान विच जूट दे उत्पादन, जूट इंडस्ट्री असी पहले जूट जा जिहड़ा आपां खेतीबाड़ी दे विच कीता हैगा, कि जूट दे मामले विच भारत पहले नंबर ते आउंदा है, ते टैक्सटाइल दे निर्माण विच दूजे नंबर ते, रेशम अते कपाह दे उत्पादन दे जिहड़े मामले दे विच है तो भारत दा जिहड़ा पूरे वर्ल्ड दे विच दूसरा स्थान आउंदा है। सो ये एक बहुत वड्डी है जिहड़ी है प्राप्ति है। ग्लोबल टैक्सटाइल अते जिहड़े कपड़े दी मार्केट विच भारत दा जिहड़ा 63% जिहड़ा हिस्सा है ग्लोबल टैक्सटाइल दे विच, ठीक है। सो कपड़े अते ग्लोबल टैक्सटाइल दे मामले दे विच, इस तो इलावा जिहड़ा भारत है विश्व पद्धरी ते दूसरी सब तो वड्डी निर्माण समर्था रखता है, सब तो वड्डी जिहड़ी निर्माण समर्था रखता है। सो जिहदे विच जिहड़ा स्पिंडल दी समर्था है जिहड़ी ओह 24% है, अते ग्लोबल रोटर दी जिहड़ी है ओह समर्था है ओह 8% दी है। सो इस तो पता लगता है विद्यार्थियों कि साडी जिहड़ी इंडिया दी जिहड़ी कॉटन टैक्सटाइल जिहड़ी इंडस्ट्री है ओह किन्नी इंपॉर्टेंट है। जे आपां प्रेजेंट सनारियो की गल करिए, वर्तमान की गल करिए, तकरीबन भारत के विच 1000 दे लगभग जिहड़ियां ओह कपाह मिलां हन, ठीक है। सो उत्ते जिहड़ियां साडे जिहड़ी हल्का जिहा असीं जे आपां परदे दे उपर लैइए तां महाराष्ट्र, तमिलनाडु, गुजरात, सो ये जिहड़े तीन स्टेट्स ने गियां जिथे सानूं जिहड़े कपाह दे जिहड़े स्रोत है, जिहड़े बहुत सारे जिहड़े कपाह स्रोत अते कपाह दीआं जिहड़ियां टैक्सटाइल मिल्स ने जिहड़ियां ओह उत्थे बहुत है। सूरत है जिवें, सो उत्थे इक गढ़ मन्निया जांदा हैगा ओह गुजरात दे विच है। सो ये मतलब कि जे मैं कहां कि जिहड़ी इंडियन कॉटन टैक्सटाइल इंडस्ट्री है ओह सिर्फ तीन राज्यां दे विच जिहड़ी ज़्यादा हैगी है, ओह कहिड़ी कहिड़ी हैगी, इक महाराष्ट्र उत्थे कालियां मिट्टियां मिलदियां ने, देन तमिलनाडु ते उह गुजरात, अते गुजरात दे विच। सो क्यों क्यों है ये, इत्थे कारण की ओह की हैगा, आपां अगे जिहड़ा गल करदे हैगे आ वी कारण क्यों है, क्योंकि इत्थे जिहड़े बहुत सारे कारण हैगे ने। इक तां इत्थे जिहड़ियां पौणां ने जिहड़ियां समुंदरी पौणां है
ਉਹ ਚੱਲਦੀਆਂ ਰਹਿੰਦੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਨਮੀ ਦੀ ਜਿਹੜੀ ਤਾਦਾਦ ਹੈ ਬਹੁਤ ਚੰਗੀ ਮਾਤਰਾ ਦੇ ਵਿੱਚ ਹੁੰਦੀ ਹੈ। ਤਾਂ ਜਿਹੜੀ ਸਪਿਨਿੰਗ ਵੀਵਿੰਗ ਅਤੇ ਕੱਪੜਾ ਬਣਾਉਣ ਦੇ ਲਈ ਜਿੰਨਾ ਪਾਣੀ ਦੇ ਜਿੰਨਾ ਸਾਰੀ ਹਵਾ ਦੇ ਵਿੱਚ ਹੈ ਜਿਹੜੀ ਨਮੀ ਜ਼ਿਆਦਾ ਹੋਊਗੀ, ਸੋ ਉਨਾ ਜਿਹੜਾ ਕੱਪੜਾ ਹੈ ਉਹ ਵਧੀਆ ਬਣੂਗਾ। ਨਹੀਂ ਜਿਹੜਾ ਧਾਗਾ ਹੈ ਜਿਹੜਾ ਉਹ ਵਧੀਆ ਬਣਦਾ, ਤਾਂ ਧਾਗੇ ਦੇ ਸਿਰ ਤੇ ਜਿਹੜੇ ਅੱਗੇ ਕੱਪੜੇ ਨੂੰ ਕੱਪੜਾ ਜਿਹੜਾ ਉਹਨੇ ਮੈਨੂਫੈਕਚਰ ਕੀਤਾ ਜਾਣਾ ਹੈਗਾ। ਸੋ ਵਿਦਿਆਰਥੀਓ ਅੱਗੇ ਅਸੀਂ ਜਿਹੜਾ ਆਪਾਂ ਗੱਲ ਕਰ ਅੰਗਰੇਜ਼ੀ ਦੇ ਵਿੱਚ ਵੀ ਨਾਲ ਦੀ ਨਾਲ ਜਿਹੜਾ ਮੈਟਰ ਹੈ ਇਹ ਅਸੀਂ ਜਿਹੜੀ ਡਾਊਨਲੋਡ ਕਰਨ ਵਾਸਤੇ ਤੁਹਾਡੇ ਨਾਲ ਲਿੰਕ ਦੇ ਦੇਣਾ। ਸੋ ਇੰਗਲਿਸ਼ ਦੇ ਵਿੱਚ ਵੀ ਜਿਹੜਾ ਅਸੀਂ ਮੈਟਰ ਹੈ ਨਾਲ ਦੀ ਨਾਲ ਤੁਹਾਡਾ ਫਲੈਸ਼ ਕਰੀ ਜਾਂਦੇ ਹੈਗੇ, ਤਾਂ ਪਰ ਇਹ ਤੁਹਾਨੂੰ ਜਿਹੜੀ ਹੈ ਬਾਅਦ ਦੇ ਵਿੱਚ ਵੀ ਜਿਹੜਾ ਮੈਟਰ ਹੈ ਮੁਹੱਈਆ ਕਰ ਦਾਂਗੇ। ਤਾਂ ਉਹਦੇ ਵਿੱਚ ਇੱਕੋ ਹੀ ਗੱਲਬਾਤ ਹੈ ਕਿ ਸਾਡੇ ਕੋਲ ਜੇਕਰ ਲਗਾਈਏ ਤਾਂ ਜਿਹੜੀ ਸਾਡੀ ਇੰਡੀਆ ਦੀ ਜਿਹੜੀ ਲੂਮ ਕੈਪੈਸਿਟੀ ਹੈ ਜਿਹਦੇ ਵਿੱਚ ਹੈਂਡਲੂਮਸ ਜੇ ਆ ਜਾਂਦੀ ਹੈ, ਤਾਂ ਉਹਦੇ ਵਿੱਚ ਵਰਲਡ ਮਾਰਕੀਟ ਦੇ ਵਿੱਚ ਸਾਡਾ ਜਿਹੜਾ 63% ਦਾ ਜਿਹੜਾ ਉਹ ਸ਼ੇਅਰ ਹੈਗਾ। ਸੋ 63% ਦਾ ਜਿਹੜਾ ਸ਼ੇਅਰ ਹੈ ਉਹ ਸਾਡਾ ਵਰਲਡ ਮਾਰਕੀਟ ਦੇ ਵਿੱਚ ਹੈ। ਕਾਹਦਾ? ਸੋ ਉਹ ਹੈਗਾ ਹੈਂਡਲੂਮਸ ਅਤੇ ਜਿਹੜੀ ਲੂਮ ਕੈਪੈਸਿਟੀ ਹੈ ਇਹਦੇ ਵਿੱਚ ਦੋਨੇ ਤਰ੍ਹਾਂ ਦੀਆਂ ਜਿਹੜੀਆਂ ਮਿਲਸ ਆ ਗਈਆਂ, ਜਿਹਨਾਂ ਨੂੰ ਪਾਵਰ ਲੂਮਸ ਅਤੇ ਹੈਂਡਲੂਮਸ ਆਪਾਂ ਦੋਨੇ ਕਹਿ ਸਕਦੇ ਹੈਗੇ ਹਾਂ। ਸੋ ਅੱਗੇ ਥੋੜ੍ਹਾ ਜਿਹਾ ਆਪਾਂ ਗੱਲ ਕਰਦੇ ਹਾਂ ਕਿ ਭਾਰਤੀ ਜਿਹੜਾ ਸੂਤੀ ਕੱਪੜਾ ਹੈ ਉਦਯੋਗ ਹੈ ਉਹਦਾ ਜਿਹੜਾ 14% ਹੈ ਜਿਹੜਾ ਉਹ ਉਦਯੋਗਿਕ ਉਤਪਾਦਨ, ਅਤੇ ਕੁੱਲ ਘਰੇਲੂ ਜਿਹੜਾ ਉਤਪਾਦਨ ਹੈ ਉਹ 4% ਹੈ, ਅਤੇ ਜਿਹੜੇ ਆਪਾਂ ਬਰਾਮਦਾਂ ਦੀ ਗੱਲ ਕਰ ਲਈਏ ਜਿਹਨਾਂ ਨੂੰ ਆਪਾਂ ਨਿਰਯਾਤ ਦੀ ਗੱਲ ਹੈ, ਤਾਂ 11% ਕਮਾਈ ਕਰਨ ਵਾਲਾ ਜਿਹੜਾ ਇਹ ਸਾਡਾ ਉਦਯੋਗ ਹੈ। ਸੋ ਕੋਟਨ ਟੈਕਸਟਾਈਲ ਹੈ ਜਿਹੜਾ ਇੰਨਾ ਇੰਪੋਰਟੈਂਟ ਹੈ ਸਾਡੇ ਦੇ ਲਈ। ਅਤੇ ਪਿਆਰੇ ਵਿਦਿਆਰਥੀਓ, ਜਿਹੜਾ ਖੇਤੀਬਾੜੀ ਤੋਂ ਬਾਅਦ ਸਭ ਤੋਂ ਜ਼ਿਆਦਾ ਰੁਜ਼ਗਾਰ ਹੈ ਜਿਹੜਾ ਮੁਹੱਈਆ ਕਰਾਉਂਦਾ ਹੈ ਸਾਡੇ, ਜੇ ਅਸੀਂ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਵੈਸੇ ਤਾਂ ਅਸੀਂ ਕੱਲ੍ਹ ਕਰਾਂਗੇ, ਤਾਂ ਇੱਥੇ ਮੈਂ ਪੰਜਾਬ ਦੀ ਜੇਕਰ ਐਗਜ਼ਾਮਪਲ ਦੇਵਾਂ ਤਾਂ ਸਾਡੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਇੱਕ ਟਰਾਈਡੈਂਟ ਨਾਂ ਦੀ ਕੰਪਨੀ ਲੱਗੀ ਹੋਈ ਹੈ, ਤਾਂ ਉੱਥੋਂ ਦੀਆਂ ਜਿਹੜੀਆਂ ਬੱਸਾਂ ਨੇਗੀਆਂ ਉਹ ਤਕਰੀਬਨ 2-3 ਜ਼ਿਲ੍ਹਿਆਂ ਦੇ ਵਿੱਚ ਹੈ ਜਿਹੜੀਆਂ, ਬਰਨਾਲਾ ਇੱਕ ਲੁਧਿਆਣਾ ਤੀਕਰ ਕਵਰ ਕਰਦਾ ਹੈ, ਇਸ ਸੰਗਰੂਰ ਤੀਕਰ ਕਵਰ ਕਰਦਾ, ਪਰਲੇ ਪਾਸੇ ਮੋਗੇ ਤੀਕਰ ਵੀ ਉਹ ਕਵਰ ਕਰਦਾ। ਤਾਂ ਉੱਥੋਂ ਦੇ ਜਿਹੜੀਆਂ ਤਕਰੀਬਨ ਉਹਨਾਂ ਦੀਆਂ ਜਿਹੜੀਆਂ ਬੱਸਾਂ ਨੇਗੀਆਂ ਲੇਬਰ ਨੂੰ ਲਿਆਉਣ ਦੇ ਅਤੇ ਛੱਡਣ ਦੇ ਲਈ ਸਵੇਰੇ 6 ਵਜੇ ਸ਼ੁਰੂ ਹੋ ਜਾਂਦੀਆਂ ਨੇਗੀਆਂ। ਸੋ ਉਹ 6 ਵਜੇ ਉਹਨਾਂ ਨੂੰ ਲੈਣ ਜਾਂਦੀਆਂ ਨੇ, ਫਿਰ ਰਾਤ ਨੂੰ ਉਹਨਾਂ ਨੂੰ ਛੱਡਣ ਵੀ ਜਾਂਦੀਆਂ ਨੇ। ਅਤੇ ਇਸ ਤੋਂ ਇਲਾਵਾ ਟ੍ਰਾਈਡੈਂਟ ਗਰੁੱਪ ਆਫ ਇੰਡਸਟਰੀ ਨੇ ਮਜ਼ਦੂਰਾਂ ਵਾਸਤੇ, ਲੇਬਰ ਵਾਸਤੇ, ਸਕਿੱਲਡ ਲੇਬਰ ਵਾਸਤੇ ਉੱਥੇ ਹੋਸਟਲਸ ਬਣਾਏ ਹੋਏ ਨੇ, ਅਤੇ ਜਿਨ੍ਹਾਂ ਨੇ ਉੱਥੇ ਰਹਿਣਾ ਹੈ ਤਾਂ ਉਹ ਰਹਿ ਵੀ ਸਕਦੇ ਨੇਗੇ। ਤਾਂ ਤੁਸੀਂ ਹਿਸਾਬ ਲਗਾ ਲਓ ਵੀ ਇੰਨਾ ਰੁਜ਼ਗਾਰ ਜਿਹੜਾ ਸਾਨੂੰ ਇਹ ਟੈਕਸਟਾਈਲ ਜਿਹੜੀ ਇੰਡਸਟਰੀ ਹੈ ਸਿਰਫ ਸਪਿਨਿੰਗ ਤੋਂ ਹੀ, ਸਪਿਨਿੰਗ ਵੀਵਿੰਗ ਤੋਂ ਹੀ ਮਿਲੀ ਜਾਂਦਾ ਹੈਗਾ। ਸੋ ਆਪਾਂ ਅੰਗਰੇਜ਼ੀ 'ਚ ਜੇ ਗੱਲ ਕਰੀਏ ਤਾਂ ਇਟ ਅਕਾਊਂਟਸ 14% ਆਫ ਦਾ, ਜੇ ਕਰੀਏ ਵੀ ਕੰਟਰੀਜ਼ ਗਰੋਸ ਡੋਮੈਸਟਿਕ ਪ੍ਰੋਡਕਟ ਐਂਡ 4% ਆਫ ਦਾ GDP ਐਂਡ 11% ਆਫ ਦਾ ਟੋਟਲ ਐਕਸਪੋਰਟਸ, ਐਂਡ ਇਟ ਇਜ਼ ਦਾ ਸੈਕਿੰਡ ਲਾਰਜੈਸਟ ਇੰਪਲਾਇਰ ਆਫਟਰ ਐਗਰੀਕਲਚਰ। ਸੋ ਅੱਗੇ ਜਦੋਂ ਆਪਾਂ ਥੋੜ੍ਹੀ ਜਿਹੀ ਹਿਸਟੋਰੀਕਲ ਬੈਕਗਰਾਊਂਡ 'ਤੇ ਚੱਲਦੇ ਹਾਂ ਇਹਨਾਂ ਦੀ, ਪਰ ਹਿਸਟੋਰੀਕਲ ਬੈਕਗਰਾਊਂਡ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਮੋਟਾ ਮੋਟਾ ਜਿਹਾ ਆਪਾਂ ਜਿਹੜਾ ਡਿਸਕਸ ਕਰਾਂਗੇ ਇਹਦੇ ਵਿੱਚ ਕਿ ਵਿਦਿਆਰਥੀਓ ਜਿਹੜਾ 1500 ਈਸਾ ਪੂਰਵ ਤੋਂ 1500 ਈਸਵੀ ਤੱਕ ਦਾ ਜਿਹੜਾ ਲਗਭਗ 3000 ਸਾਲ ਤੱਕ ਦਾ ਭਾਰਤ ਹੈ ਜਿਹੜਾ ਉਹ ਸੂਤੀ ਕੱਪੜੇ ਦਾ ਜਿਹੜਾ ਉਤਪਾਦਨ ਸੀ ਭਾਰਤ ਵਿੱਚ ਉਹ ਵਿਸ਼ਵ ਭਰ ਦੇ ਵਿੱਚ ਮੰਨਿਆ ਜਾਂਦਾ ਸੀਗਾ, ਤਕਰੀਬਨ ਵਿਸ਼ਵ ਭਰ ਦੇ ਵਿੱਚ ਹੋਲਡ ਸੀਗਾ। ਸੋ ਇਹ ਸਾਨੂੰ ਸਿੰਧ ਘਾਟੀ ਦੀ ਜਿਹੜੀ ਸੱਭਿਅਤਾ ਤੋਂ ਇਹ ਸ਼ੁਰੂ ਜਿਹੜਾ ਮੰਨਿਆ ਜਾਂਦਾ ਹੈ, ਕਿਉਂਕਿ ਭਾਰਤ ਦੇ ਵਿੱਚ ਜਿਹੜੀ ਸਿੰਧ ਘਾਟੀ ਦੀ ਸੱਭਿਅਤਾ ਜਿਹੜੀ ਸਿੰਧ ਦਰਿਆ ਦੇ ਕੰਢੇ 'ਤੇ ਵਸੀ ਸੀਗੀ, ਸੋ ਉਹ ਉਹ ਉੱਥੋਂ ਦਾ ਇਹ ਜਿਹੜਾ ਮੰਨਿਆ ਜਾਂਦਾ ਹੈਗਾ। ਅਤੇ ਇਸ ਦੇ ਵਿੱਚ ਜਿਹੜੇ ਕਿਹੜੇ ਕਿਹੜੇ ਜਿਹੜੇ ਮਸ਼ਹੂਰ ਕੱਪੜੇ ਹੈਗੇ ਸੀਗੇ, ਸੋ ਉਹਨਾਂ ਦੇ ਵਿੱਚ ਢਾਕੇ ਦੀ ਮਲਮਲ, ਮਸੂਲੀਪਟਨਮ ਦੀ ਚਟਾਂਚ, ਕਾਲੀਕਟ ਦੀ ਕੈਲਿੰਗੋਸ ਅਤੇ ਕੈਂਬ ਵਿੱਚ ਬਣੇ ਬਫਤਾ ਕੱਪੜੇ ਜਿਹੜੇ ਇਹ ਪੂਰੇ ਸੰਸਾਰ ਭਰ ਦੇ ਵਿੱਚ ਮਸ਼ਹੂਰ ਸੀਗੇ। ਸੋ ਅੱਜ ਵੀ ਪਾਕਿਸਤਾਨ ਦੀ ਜਿਹੜੀ ਵੰਡ ਹੋਰ ਕਾਰਨ ਪਾਕਿਸਤਾਨ ਜਿਹੜਾ ਸਾਡੇ ਦੂਸਰੇ ਹਿੱਸੇ ਵਿੱਚ ਚਲਾ ਗਿਆ, ਸੋ ਪਾਕਿਸਤਾਨ ਤੋਂ ਅਲੱਗ ਹੋ ਗਏ, ਤਾਂ ਅੱਜ ਵੀ ਜਿਹੜੀ ਪਾਕਿਸਤਾਨ ਦੀ ਕੋਟਨ ਹੈ ਸੋ ਇੰਡੀਆ ਦੇ ਵਿੱਚ ਬਹੁਤ ਵਿਕਦੀ ਹੈ। ਸੋ ਉਹਦਾ ਜਿਹੜਾ ਕੋਟਨ ਦਾ ਕੱਪੜਾ ਹੈ ਸੋ ਬੜਾ ਠੰਡਾ, ਬੜਾ ਨਰਮ ਅਤੇ ਬੜਾ ਆਰਾਮ ਵਾਲਾ, ਕੰਫਰਟੇਬਲ ਵਾਲਾ ਹੈਗਾ। ਸੋ ਉਹ ਆਰਾਮ ਵਾਲਾ ਹੈਗਾ। ਸੋ ਅਗਲੀ ਜਿਹੜੀ ਗੱਲ ਅਸੀਂ ਕਰਦੇ ਹਾਂ ਕਿ ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਵਿਦਿਆਰਥੀਓ ਜਿਹੜੀ ਮਿਲ ਸੀਗੀ ਉਹ 1818 ਵਿੱਚ ਫੋਰਟ ਗਲਾਸਟਰ ਕੋਲਕਾਤਾ ਵਿੱਚ ਲਗਾਈ ਗਈ ਸੀ। ਸੋ ਫੋਰਟ ਗਲਾਸਟਰ ਨਾਂ ਦੀ ਜਿਹੜੀ ਕੋਲਕਾਤਾ ਜਿਹੜੀ ਮਿਲ ਹੈ ਸੋ ਉਹ ਲਗਾਈ ਗਈ ਸੀ ਫੋਰਟ ਗਲਾਸਟਰ।
ਸੋ ਆ ਤੁਸੀਂ ਵੇਖ ਰਹੇ ਹੋ ਕਿ ਇੱਥੇ 1818 ਦੇ ਵਿੱਚ ਜਿਹੜੀ ਫੋਰਟ ਗਲਾਸਟਰ ਕੋਲਕਾਤਾ ਵਿਖੇ ਗਈ ਸੀ, ਪਰ ਇਹ ਜਿਹੜੀ ਮਿੱਲ ਹੈ ਉਹ ਬਹੁਤ ਕਾਮਯਾਬ ਨਹੀਂ ਹੋ ਸਕੀ। ਸੋ ਇਸ ਕਰਕੇ ਜਿਹੜੀ ਸਭ ਤੋਂ ਜਿਹੜੀ ਪਹਿਲੀ ਮਿੱਲ ਅਸੀਂ ਮੰਨਦੇ ਹਾਂ ਜਿਹੜੀ ਕਾਮਯਾਬ ਹੋਈ ਉਹ 1854 ਦੇ ਵਿੱਚ ਜਿਹੜੀ ਹੈਗੀ ਆ ਉਹ ਲਗਾਈ ਗਈ ਸੀਗੀ। ਸੋ ਉਹ ਸਭ ਤੋਂ ਦੇਸ਼ ਦੀ ਜਿਹੜੀ ਸਫਲ ਹੈ ਮਿੱਲ ਹੈ ਜਿਹੜੀ ਉਹ ਮੁੰਬਈ ਵਿਖੇ ਉਹ ਹੈਗੀ ਹੈ। ਸੋ 1900 ਦੇਸ਼ ਦੀ ਵੰਡ ਵੇਲੇ 1941 ਦੇ ਵਿੱਚ ਜਿਹੜਾ ਬਹੁਤ ਸਾਰਾ ਜਿਹੜਾ ਸਾਡਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਬਹੁਤ ਸਾਰਾ ਜਿਹੜਾ ਇਲਾਕਾ ਹੈ ਉਹ ਕਿੱਥੇ ਚਲਾ ਗਿਆ, ਪਾਕਿਸਤਾਨ ਵਿੱਚ ਚਲਾ ਗਿਆ। ਸੋ ਪਾਕਿਸਤਾਨ ਵਿੱਚ ਜਾਣ ਕਰਕੇ ਸੋ ਸਾਨੂੰ ਇੱਕ ਜਿਹੜੀ ਕਾਟਨ ਟੈਕਸਟਾਈਲ ਆਫ ਇੰਡੀਆ ਹੈ ਉਹਨੂੰ ਇੱਕ ਬਹੁਤ ਵੱਡਾ ਧੱਕਾ ਲੱਗਿਆ। ਸੋ ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਕਪਾਹ ਪੈਦਾ ਕਰਨ ਵਾਲੇ ਜਿਹੜੇ ਖੇਤਰ ਸੀਗੇ ਉਹ ਉੱਧਰ ਚਲੇ ਗਏ। ਸੋ ਜਿਸ ਕਾਰਨ ਉਸ ਤੋਂ ਬਾਅਦ ਸਾਨੂੰ ਦੁਬਾਰਾ ਜਿਹੜਾ ਇੰਡੀਆ ਨੂੰ ਹੈ ਜਿਹੜਾ ਭਾਰਤ ਨੂੰ ਸੈਟਅਪ ਕਰਨਾ ਪਿਆ। ਸੋ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਗੱਲ ਜਿਹੜੀ ਸ਼ੁਰੂਆਤ ਦੇ ਵਿੱਚ ਕੀਤੀ ਸੀ ਕਿ ਜਿਹੜੀਆਂ ਗੁਜਰਾਤ, ਮਹਾਰਾਸ਼ਟਰ ਅਤੇ ਤਮਿਲਨਾਡੂ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਮਿਲਸ ਹੈ ਜਿਹੜੀਆਂ ਉਹ ਸੈਟਅਪ ਕੀਤੀਆਂ ਗਈਆਂ। ਤਾਂ ਉਹਦੇ ਵਿੱਚ ਹੀ ਜਿਹੜਾ ਇਲਾਕਾ ਸਾਡੇ ਕੋਲ ਬਚਿਆ। ਸੋ ਅੱਗੇ ਜਿਹੜਾ ਮੈਪ ਦੇ ਵਿੱਚ ਅਸੀਂ ਡਿਟੇਲ ਦੇ ਵਿੱਚ ਗੱਲ ਕਰਾਂਗੇ। ਸੋ ਅੱਗੇ ਵਿਦਿਆਰਥੀਓ ਜੇਕਰ ਅਸੀਂ ਗੱਲ ਕਰੀਏ ਤਾਂ ਸਾਡੀ ਜਿਹੜੀ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਹੈ, ਸੋ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਦੀ ਆਪਾਂ ਗੱਲ ਕਰਦੇ ਹਾਂ ਇੱਥੇ, ਕਾਟਨ ਕਾਰਪੋਰੇਸ਼ਨ ਆਫ ਇੰਡੀਆ। ਸੋ ਉਹਦੇ ਮੁਤਾਬਕ ਜਿਹੜਾ ਸਾਡੇ ਸਾਲ 2016-17 ਦੇ ਵਿੱਚ ਜਿਹੜਾ ਕਪਾਹ ਦਾ ਉਤਪਾਦਨ ਸੀਗਾ ਉਹ 345 ਲੱਖ ਗੰਢਾਂ ਸੀਗਾ। ਗੰਢਾਂ ਇੱਥੇ ਦੱਸਣ ਵਾਲੀ ਗੱਲ ਹੈ ਕਿ ਭਾਰਤ ਦੇ ਵਿੱਚ ਜਿਹੜੀ ਇੱਕ ਗੰਢ ਹੈ ਇਸਨੂੰ ਅੰਗਰੇਜ਼ੀ ਦੇ ਵਿੱਚ ਬੇਲ ਕਹਿੰਦੇ ਨੇ, ਉਹ 170 ਕਿਲੋਗ੍ਰਾਮ ਦੀ ਹੈਗੀ ਹੈ। ਤੋ ਇਸ ਤੋਂ ਇਲਾਵਾ 2015-16 ਦੇ ਵਿੱਚ ਜਿਹੜੀਆਂ ਭਾਰਤ ਨੇ 338 ਲੱਖ ਗੰਢਾਂ ਦਾ ਜਿਹੜਾ ਉਹ ਉਤਪਾਦਨ ਕੀਤਾ ਸੀਗਾ। ਸੋ 15-16 ਦੇ ਵਿੱਚ ਐਜ਼ ਕੰਪੈਰੀਜ਼ਨ ਟੂ 2016-17, 2015-16 ਦੇ ਵਿੱਚ ਜਿਹੜੀਆਂ ਉਹ ਜ਼ਿਆਦਾ ਲੱਖ ਗੰਢਾਂ ਸੀਗੀਆਂ ਜਿਹੜੀਆਂ ਉਹ ਪੈਦਾ ਹੋਈਆਂ। ਸੋ ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਜੇ ਦੂਸਰੇ ਮੁਲਕਾਂ 'ਤੇ ਧਿਆਨ ਮਾਰੀਏ ਤਾਂ ਉਹਨਾਂ ਦੇ ਵਿੱਚ ਜਿਹੜੀ ਇਹਦੀ ਯੂਨਿਟ ਹੈ ਇੱਕ ਗੰਢ ਦੀ ਉਹ ਵੱਖਰੋ ਵੱਖਰੀ ਹੈ। ਸੋ ਉਹ ਤੋਂ ਆਪਾਂ ਗੱਲ ਕਰਦੇ ਹਾਂ ਉੱਥੇ। ਸੋ ਉਹ ਕਿਵੇਂ ਹੈਗੀ ਹੈ ਕਿ 180 ਕਿਲੋਗ੍ਰਾਮ ਦੀ ਜਿਹੜੀ ਗੰਢ ਹੈ ਉਹ ਬ੍ਰਾਜ਼ਿਲ ਦੇ ਵਿੱਚ ਹੈ। ਸੋ ਸਾਡੇ ਭਾਰਤ ਦੇ ਵਿੱਚ 170 ਕਿਲੋਗ੍ਰਾਮ ਦੀ ਹੈ, ਪਰ ਵਿਦਿਆਰਥੀ ਉਹ ਬ੍ਰਾਜ਼ਿਲ ਦੇ ਵਿੱਚ 180 ਕਿਲੋਗ੍ਰਾਮ ਦੀ ਇੱਕ ਗੰਢ ਨੂੰ ਹੈ ਜਿਹੜਾ ਉਹ ਇੱਕ ਬੇਲ ਮੰਨਿਆ ਜਾਂਦਾ ਹੈਗਾ। ਇਸੇ ਤਰ੍ਹਾਂ ਹੀ ਇਜਿਪਟ ਦੇ ਵਿੱਚ ਇਹੀ ਜਿਹੜੀ ਬੇਲ ਹੈ ਉਹ 331.1 ਕਿਲੋਗ੍ਰਾਮ ਦੀ ਹੈਗੀ ਹੈ। 331.1 ਕਿਲੋਗ੍ਰਾਮ ਦੀ ਹੈਗੀ ਹੈ ਉਹ ਇਜਿਪਟ ਦੀ ਗੱਲ ਆਪਾਂ ਕਰਦੇ ਹੈਗੇ ਹਾਂ। ਸੋ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਦ ਗਿਫਟ ਆਫ ਨਾਈਲ ਇਜ਼ ਕਾਲਡ ਇਜਿਪਟ। ਸੋ ਉਹਦੀ ਹੈਗੀ ਹੈ। ਉਸ ਤੋਂ ਬਾਅਦ ਜੇ ਅਸੀਂ ਅਗਲੀ ਗੱਲ ਕਰੀਏ ਤਾਂ ਯੂਕੇ ਅਤੇ ਇਜਿਪਟ ਦੇ ਦੋਨਾਂ ਦੇ ਵਿੱਚ ਇੱਕ ਜਿਹੜੀ ਯੂਨਿਟ ਹੈ ਇਹ ਬਰਾਬਰ ਹੈ। ਅਤੇ ਉਸ ਤੋਂ ਬਾਅਦ ਅਸੀਂ 170.8 ਕਿਲੋਗ੍ਰਾਮ ਦੀ ਜਿਹੜੀ ਗੰਢ ਹੈਗੀ ਹੈ ਉਹ ਬੰਗਲਾਦੇਸ਼ ਦੀ ਹੈਗੀ ਹੈ। ਠੀਕ ਹੈ। ਸੋ 170.8 ਕਿਲੋਗ੍ਰਾਮ ਦੀ ਜਿਹੜੀ ਗੰਢ ਹੈ ਸੋ ਉਹ ਬੰਗਲਾਦੇਸ਼ ਦੀ ਹੈਗੀ ਹੈ। ਸੋ ਇਸੇ ਤਰ੍ਹਾਂ ਹੀ ਜਿਹੜਾ ਆਪਾਂ ਪਾਕਿਸਤਾਨ ਦੇ ਵਿੱਚ ਜੇਕਰ ਲਗਾਈਏ, ਸੋ ਇੰਡੀਆ ਅਤੇ ਜਿਹੜਾ ਪਾਕਿਸਤਾਨ ਹੈ ਪਾਕਿਸਤਾਨ ਦੇ ਵਿੱਚ ਆਪਾਂ ਲਗਾਈਏ ਤਾਂ ਉੱਥੇ ਜਿਹੜਾ 170 ਕਿਲੋਗ੍ਰਾਮ ਦੀ ਜਿਹੜੀ ਆਪਾਂ ਇੰਡੀਆ ਦੇ ਵਿੱਚ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਅਤੇ ਜੇਕਰ ਆਪਾਂ US ਦੇ ਵਿੱਚ ਲਾਈਏ, ਯੂਨਾਈਟਿਡ ਸਟੇਟਸ ਦੇ ਵਿੱਚ ਲਾਈਏ ਤਾਂ ਉੱਥੇ 217.7 ਕਿਲੋਗ੍ਰਾਮ ਦੀ ਜਿਹੜੀ ਹੈ ਉਹ ਗੰਢ ਹੈਗੀ ਹੈ। ਸੋ 217.7 ਕਿਲੋਗ੍ਰਾਮ ਸੋ ਉਹ US ਦੇ ਵਿੱਚ ਹੈਗੀ ਹੈ ਅਤੇ ਭਾਰਤ ਦੇ ਵਿੱਚ 170 ਕਿਲੋਗ੍ਰਾਮ ਦੀ ਹੈਗੀ ਹੈ। ਸੋ ਇਹ ਤੁਹਾਡੇ ਨਾਲ ਜਿਹੜਾ ਸਾਨੂੰ ਇਹ ਸ਼ੇਅਰ ਕਰਨਾ ਬੜਾ ਜ਼ਰੂਰੀ ਸੀਗਾ ਕਿ ਇਹ ਜਿਹੜੀਆਂ ਗੰਢਾਂ ਨੇਗੀਆਂ ਇਸ ਤਰ੍ਹਾਂ ਦੀਆਂ ਅਲੱਗ ਅਲੱਗ ਦੇਸ਼ਾਂ ਦੇ ਵਿੱਚ ਅਲੱਗ ਅਲੱਗ ਇਹਨਾਂ ਦੀ ਜਿਹੜੀ ਕਪੈਸਿਟੀ ਹੈ ਅਲੱਗ ਅਲੱਗ ਯੂਨਿਟ ਹੈ ਉਹ ਦਿੱਤੀ ਗਈ ਹੈ। ਸੋ ਭਾਰਤ ਦੇ ਵਿੱਚ ਹੈ ਜਿਹੜੀ ਇੱਕ ਬੇਲ ਹੈ ਜਿਹੜੀ ਉਹ 170 ਕਿਲੋਗ੍ਰਾਮ ਦੀ ਮੰਨੀ ਗਈ ਹੈ। ਸੋ ਅੱਗੇ ਅਸੀਂ ਥੋੜ੍ਹਾ ਜਿਹਾ ਅੱਗੇ ਵੱਧਦੇ ਹਾਂ ਕਿ ਜਿਹੜੀਆਂ ਸਪਿਨਿੰਗ ਅੱਗੇ ਵਰਗੀਕਰਨ ਮਿੱਲਾਂ ਜਿਹੜੀਆਂ ਉਹ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ। ਸੋ ਵਿਦਿਆਰਥੀਓ, ਸੋ ਜਿਵੇਂ ਮੈਂ ਪਹਿਲਾਂ ਗੱਲ ਕਰਕੇ ਕਰ ਚੁੱਕਿਆਂ ਕਿ ਜਿਹੜੀਆਂ ਮਿਲਸ ਨੇਗੀਆਂ, ਜਿਹੜਾ ਕਾਟਨ ਟੈਕਸਟਾਈਲ ਦਾ ਜਿਹੜਾ ਪੂਰਾ ਪ੍ਰੋਸੈਸ ਹੈ ਉਹ ਵੱਖਰੋ ਵੱਖਰੇ ਜਿਹੜੇ ਪੜਾਵਾਂ ਦੇ ਵਿੱਚੋਂ ਦੀ ਲੰਘਦਾ ਹੈ।
ਸੋ ਉਹਦੇ ਵਿੱਚ ਸਭ ਤੋਂ ਪਹਿਲਾਂ ਜੇ ਆਪਾਂ ਵਰਗੀਕਰਨ ਕਰੀਏ ਤਾਂ ਉਹਦੇ ਵਿੱਚ ਅਲੱਗ ਅਲੱਗ ਜਿਹੜੀਆਂ ਮਿੱਲਾਂ ਆ ਜਾਂਦੀਆਂ ਨੇ ਤਾਂ ਉਹਦੇ ਵਿੱਚ ਅਸੀਂ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਮਿੱਲਾਂ ਨੂੰ ਅਸੀਂ ਵਰਗੀਕਰਨ ਕਰਦੇ ਹਾਂ ਜਿਹਦੇ ਵਿੱਚ ਅਸੀਂ ਕਤਾਈ ਮਿੱਲ ਸਭ ਤੋਂ ਵੱਧ ਜਿਹਨੂੰ ਅੰਗਰੇਜ਼ੀ ਦੇ ਵਿੱਚ ਸਪਿਨਿੰਗ ਮਿੱਲ ਕਿਹਾ ਜਾਂਦਾ ਹੈ ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਹ ਬੁਣਾਈ ਮਿੱਲ ਆ ਜਾਂਦੀ ਹੈਗੀ ਹੈ ਠੀਕ ਹੈ ਸੋ ਉਸ ਤੋਂ ਬਾਅਦ ਧਾਗਾ ਅਤੇ ਕੱਪੜਾ ਮਿੱਲ ਆ ਜਾਂਦੀਆਂ ਨੇ ਸੋ ਬੁਣਾਈ ਮਿੱਲ ਹੋ ਗਈ ਵੀਵਿੰਗ ਮਿੱਲ ਜਿਸਨੂੰ ਵੀਵਿੰਗ ਮਿੱਲ ਕਹਿੰਦੇ ਹਾਂ ਧਾਗਾ ਅਤੇ ਕੱਪੜਾ ਮਿੱਲਾਂ ਨੂੰ ਅਸੀਂ ਥਰੈਡ ਐਂਡ ਕਾਟਨ ਠੀਕ ਹੈ ਜਿਹੜੀ ਜਿੱਥੋਂ ਥਰੈਡ ਅਤੇ ਕਾਟਨ ਦੋਨੇ ਅਸੀਂ ਕਾਟਨ ਤੋਂ ਜਿਹੜਾ ਯੂਜ਼ ਹੁੰਦਾ ਹੈਗਾ ਉੱਥੇ ਧਾਗਾ ਵੀ ਬਣਾਇਆ ਜਾਂਦਾ ਤਾਂ ਉਹਨਾਂ ਨੂੰ ਧਾਗਾ ਅਤੇ ਕੱਪੜਾ ਮਿੱਲਾਂ ਦੇ ਨਾਮ 'ਤੇ ਅਸੀਂ ਜਾਂਦੇ ਹਾਂ ਤਾਂ ਕਤਾਈ ਮਿੱਲਾਂ ਤੋਂ ਵੀ ਅੱਗੇ ਜਿਹੜੀਆਂ ਹੈਗੀਆਂ ਨੇ ਦੋ ਤਰ੍ਹਾਂ ਦੀਆਂ ਜਿਹੜੀਆਂ ਹੋਰ ਹੁੰਦੀਆਂ ਨੇਗੀਆਂ ਜਿਸ ਨੂੰ ਪਾਵਰ ਲੂਮ ਅਤੇ ਹੈਂਡਲੂਮ ਦੀ ਗੱਲ ਕਰਦੇ ਹਾਂ ਸੋ ਪਾਵਰ ਅਤੇ ਹੈਂਡਲੂਮ ਜਿਵੇਂ ਪਾਵਰ ਜਿਹੜਾ ਹੈਂਡਲੂਮ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਜਿੱਦਾਂ ਸਾਡੇ ਕੋਲ ਜਿਹੜੀਆਂ ਹੱਥ ਕੱਢੀਆਂ ਕਹਿ ਦਿੰਦੇ ਹਾਂ ਅੱਜ ਵੀ ਜਿਹੜੀਆਂ ਬਹੁਤ ਸਾਰੇ ਭਾਰਤ ਦੇ ਵਿੱਚ ਜਿਵੇਂ ਰਾਜਸਥਾਨ ਦੇ ਵਿੱਚ ਜਿਹੜਾ ਇਹ ਉਦਯੋਗ ਕਾਫੀ ਕੀਤਾ ਜਾਂਦਾ ਹੈਗਾ ਗੁਜਰਾਤ ਦੇ ਕਈ ਭਾਗਾਂ ਦੇ ਵਿੱਚ ਵੀ ਇਹ ਕਾਫੀ ਵਿਕਸਿਤ ਹੈਗਾ ਤਾਂ ਜਿਹੜੀਆਂ ਹੈਂਡਲੂਮਸ ਨੇਗੀਆਂ ਉਹ 12.3% ਹੈਗੀਆਂ ਨੇ ਭਾਰਤ ਦੇ ਵਿੱਚ ਤੇ ਪਾਵਰ ਲੂਮਸ ਨੇਗੀਆਂ ਉਹ 84.4% ਹੈਗੀਆਂ ਨੇ ਮਤਲਬ ਕਿ ਇੱਥੇ ਲਗਾ ਸਕਦੇ ਹਾਂ ਵੀ 12.3% ਹੈਗੀਆਂ ਨੇ ਜਿਹੜੀਆਂ ਉਹ ਹੱਥ ਕੱਢੀਆਂ ਨੇ ਤੇ 84.4% ਹੈ ਜਿਹੜੀਆਂ ਸਾਡੇ ਕੋਲ ਕੀ ਨੇਗੀਆਂ ਉਹ ਪਾਵਰ ਲੂਮਸ ਹੈਗੀਆਂ ਨੇਗੀਆਂ ਸੋ ਵਿਦਿਆਰਥੀਓ ਅਗਲੀ ਗੱਲ ਅਸੀਂ ਜੇਕਰ ਕਰੀਏ ਤਾਂ ਥੋੜ੍ਹੇ ਜਿਹੇ ਆਪਾਂ ਇੰਪੋਰਟੈਂਟ ਫੈਕਟਸ ਦੀ ਗੱਲ ਕਰੀਏ ਇੱਕ ਬਹੁਤ ਜਿਹੜੀ ਇੰਡਸਟਰੀ ਸਾਨੂੰ ਪ੍ਰੋਵਾਈਡ ਕਰਦੀ ਹੈ ਕਾਟਨ ਟੈਕਸਟਾਈਲ ਇੰਡਸਟਰੀ ਤਾਂ ਲਗਭਗ ਦੇਸ਼ ਵਿੱਚ ਜਿਹੜਾ ਕੁੱਲ ਉਦਯੋਗਿਕ ਪੂੰਜੀ ਹੈ ਉਹਦਾ ਜਿਹੜਾ 16% ਅਤੇ 20% ਦੇ ਕਰੀਬ ਜਿਹੜੇ ਮਜ਼ਦੂਰ ਨੇ ਉਹ ਸੂਤੀ ਕੱਪੜਾ ਮਿੱਲਾਂ ਦੇ ਵਿੱਚ ਕੰਮ ਕਰਦੇ ਨੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਸਾਡੇ ਬਰਨਾਲੇ ਦੀ ਇਗਜ਼ਾਮਪਲ ਮੈਂ ਤੁਹਾਨੂੰ ਲਈ ਸੀ ਨੇੜੇ ਦੇ ਉਹ ਪੰਜਾਬ ਦੇ ਸਾਰੇ ਸਟੂਡੈਂਟਸ ਮੇਰੇ ਨਾਲ ਜਿਹੜੇ ਜੁੜੇ ਹੋਏ ਨੇ ਤਾਂ ਉਹਦੇ ਵਿੱਚ ਮੈਂ ਬਰਨਾਲੇ ਦੀ ਇਗਜ਼ਾਮਪਲ ਦਿੱਤੀ ਸੀ ਤੁਹਾਨੂੰ ਕਿ ਬਰਨਾਲੇ ਜਿਹੜੀ ਟ੍ਰਾਈਡੈਂਟ ਗਰੁੱਪ ਆਫ ਇੰਡਸਟਰੀਜ਼ ਹੈ ਉਹਨਾਂ ਦੀ ਜਿਹੜੀਆਂ ਸਪਿਨਿੰਗ ਅਤੇ ਵੀਵਿੰਗ ਜਿਹੜੀਆਂ ਮਿਲਸ ਹੈਗੀਆਂ ਨੇ ਉਹ ਕਿਸ ਤਰ੍ਹਾਂ ਜਿਹੜੀਆਂ ਮਜ਼ਦੂਰਾਂ ਨੂੰ ਲੈ ਕੇ ਆਉਂਦੀਆਂ ਅਤੇ ਕਿਸ ਤਰ੍ਹਾਂ ਉਹਨਾਂ ਦੇ ਮਜ਼ਦੂਰਾਂ ਨੂੰ ਉੱਥੇ ਰੱਖਦੀਆਂ ਨੇ ਅਤੇ ਕਿਸ ਤਰ੍ਹਾਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਸਾਡੇ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੇ ਸਕੂਲਾਂ ਦੇ ਵਿੱਚ ਵੋਕੇਸ਼ਨਲ ਟ੍ਰੇਡਸ ਜਿਹੜੀਆਂ ਆਈਆਂ ਨੇ ਤਾਂ ਉਹਦੇ ਵਿੱਚ ਸਪਿਨਿੰਗ ਅਤੇ ਵੀਵਿੰਗ ਦਾ ਜੇਕਰ ਕੰਮ ਵੋਕੇਸ਼ਨਲ ਦੇ ਤੌਰ 'ਤੇ ਆ ਜਾਵੇ ਤਾਂ ਬਹੁਤ ਸਾਰੇ ਜਿਹੜੇ ਵਿਦਿਆਰਥੀਆਂ ਨੂੰ ਹੈ ਜਿਹੜਾ ਉਹ ਰੁਜ਼ਗਾਰ ਹੈ ਉਹ ਮੁਹੱਈਆ ਹੋ ਸਕਦਾ ਹੈ ਸੋ ਜਿਨ੍ਹਾਂ ਨੇ ਬਹੁਤਾ ਅੱਗੇ ਜ਼ਿਆਦਾ ਨਹੀਂ ਪੜ੍ਹਨਾ ਹੈਗਾ ਸੋ ਰੁਜ਼ਗਾਰ ਜਿਨ੍ਹਾਂ ਨੂੰ ਤਲਾਸ਼ ਰੁਜ਼ਗਾਰ ਦੀ ਜ਼ਿਆਦਾ ਹੈਗੀ ਹੈ ਤਾਂ ਉਹ ਇਸ ਤਰ੍ਹਾਂ ਦਾ ਜਿਹੜਾ ਹੈਗਾ ਸਕਿੱਲਡ ਪ੍ਰੋਫੈਸ਼ਨਲ ਕੋਰਸ ਕਰਕੇ ਇੱਕ ਸੋ ਉਹ ਅੱਗੇ ਰੁਜ਼ਗਾਰ ਪ੍ਰਾਪਤ ਕਰ ਸਕਦੇ ਹੈਗੇ ਨੇ ਸੋ ਵਿਦਿਆਰਥੀਓ ਇਸ ਸਨਅਤ ਵਿੱਚੋਂ ਭਾਵ ਇਸ ਉਦਯੋਗ ਵਿੱਚੋਂ ਲਗਭਗ 1.5 ਕਰੋੜ ਕਾਮਿਆਂ ਨੂੰ ਹੈ ਜਿਹੜਾ ਉਹ ਰੁਜ਼ਗਾਰ ਮਿਲਦਾ ਹੈ ਠੀਕ ਹੈ 1.5 ਕਰੋੜ ਕਾਮੇ ਮਤਲਬ ਕਿ 1.5 ਕਰੋੜ ਭਾਰਤੀਆਂ ਨੂੰ ਇਸ ਉਦਯੋਗ ਤੋਂ ਜਿਹੜਾ ਹੈਗਾ ਉਹ ਰੁਜ਼ਗਾਰ ਮਿਲ ਰਿਹਾ ਹੈ ਅਤੇ ਭਾਰਤ ਦੇ ਵਿੱਚ ਵਿਦਿਆਰਥੀਓ ਕੁੱਲ ਜਿਹੜੀਆਂ ਕੱਪੜਾ ਮਿੱਲਾਂ ਸੀਗੀਆਂ ਉਹ 100 ਜਿਹੜੀਆਂ ਪ੍ਰੈਜੈਂਟਲੀ ਆਪਾਂ ਗੱਲ ਕੀਤੀਆਂ ਸੀਗੀਆਂ ਉਹ ਕਾਟਨ ਟੈਕਸਟਾਈਲ ਦੀ ਗੱਲ ਕੀਤੀ ਸੀਗੀ ਉਹ 1000 ਦੇ ਤਕਰੀਬਨ ਨੇ ਪਰ ਕੁੱਲ ਜਿਹੜੀਆਂ ਕੱਪੜਾ ਮਿੱਲਾਂ ਨੇ ਵੱਖਰੋ ਵੱਖਰੇ ਤੌਰ ਦੀਆਂ ਉਹ 1719 ਸੋ 1719 ਕੱਪੜਾ ਮਿੱਲਾਂ ਨੇ ਤਾਂ ਇਸੇ ਤਰ੍ਹਾਂ ਹੀ ਜਿਹੜੀਆਂ ਜਿਹਦੇ ਵਿੱਚੋਂ 188 ਸਰਕਾਰੀ ਕਹਿ ਸਕਦੇ ਹਾਂ ਅਤੇ 147 ਸਹਿਕਾਰੀ ਕਹਿ ਸਕਦੇ ਹਾਂ ਅਤੇ 1384 ਜਿਹੜੀਆਂ ਮਿੱਲਾਂ ਨੇ ਉਹ ਨਿੱਜੀ ਖੇਤਰ ਦੀਆਂ ਨੇ ਤਾਂ ਇੱਥੇ ਵਿਦਿਆਰਥੀਓ ਅਸੀਂ ਇਸ ਨੂੰ 3 ਕੈਟਾਗਰੀਆਂ ਦੇ ਵਿੱਚ ਵੰਡਿਆ ਹੈਗਾ ਇੱਕ ਸਰਕਾਰੀ ਇੱਕ ਸਹਿਕਾਰੀ ਅਤੇ ਇੱਕ ਨਿੱਜੀ ਖੇਤਰ ਨਿੱਜੀ ਖੇਤਰ ਉਹ ਮਿੱਲਾਂ ਜਿਹੜੀਆਂ ਕਿ ਪ੍ਰਾਈਵੇਟ ਜਿਵੇਂ ਟ੍ਰਾਈਡੈਂਟ ਗਰੁੱਪ ਆਫ ਇੰਡਸਟਰੀਜ਼ ਚਲਾ ਰਹੀਆਂ ਨੇ ਉਹਨਾਂ ਦੇ ਉਹਨਾਂ ਦਾ ਜਿਹੜਾ ਫਿਗਰ ਹੈ ਉਹਨਾਂ ਦਾ ਜਿਹੜਾ ਗਿਣਤੀ ਹੈ ਉਹ 1384 ਦੇ ਵਿੱਚ ਆਉਂਦੀ ਹੈ ਸਹਿਕਾਰੀ ਜਿਹੜੀਆਂ ਕਿ ਕੁਝ ਮਿੱਲਾਂ ਨੇ ਜਿਹੜੀਆਂ ਉਹ ਸਹਿਕਾਰੀ ਮਤਲਬ ਕਿ ਗਵਰਨਮੈਂਟ ਵੀ ਦਾ ਵੀ ਉਹਦੇ ਵਿੱਚ ਹਿੱਸਾ ਹੁੰਦਾ ਹੈ ਅਤੇ ਆਪਣੇ ਪ੍ਰਾਈਵੇਟ ਸੈਕਟਰ ਦਾ ਵੀ ਹਿੱਸਾ ਹੁੰਦਾ ਹੈ ਮਤਲਬ ਕਿ ਉਹਨੂੰ ਅਸੀਂ ਸਹਿਕਾਰੀ ਕੋਆਪਰੇਟਿਵ ਜਿਹਨਾਂ ਨੂੰ ਆਪਾਂ ਕਹਿ ਸਕਦੇ ਹੈਗੇ ਹਾਂ ਸੋ ਪਿੰਡਾਂ ਦੇ ਵਿੱਚ ਕੋਆਪਰੇਟਿਵ ਸੁਸਾਇਟੀ ਬਣੀਆਂ ਹੋਈਆਂ ਨੇ ਇਸ ਕਰਕੇ ਬਿੱਲਾਂ ਵੀ ਜਿਹੜੀਆਂ ਸਹਿਕਾਰੀ ਤੌਰ 'ਤੇ ਨੇ ਉਹ ਚਲਾਈਆਂ ਜਾਂਦੀਆਂ ਨੇ ਇਸੇ ਤਰ੍ਹਾਂ ਹੀ ਥੋੜ੍ਹੀਆਂ ਜਿਹੀਆਂ ਜਿਹੜੀਆਂ ਮਤਲਬ ਕਿ ਆਪਾਂ ਕਹਿ ਸਕੀਏ ਕਿ ਟੋਟਲ ਜਿਹੜੀਆਂ ਮਿਲਸ ਨੇ ਹੈਗੀਆਂ 1719 ਕੱਪੜਾ ਮਿੱਲ ਨੇ ਜਿਹੜੀਆਂ ਉਹ ਬਣਦੀਆਂ ਨੇ ਸੋ ਵਿਦਿਆਰਥੀਓ ਇਹਨਾਂ ਤੋਂ ਇਲਾਵਾ ਫੈਕਟਰੀਆਂ ਜਿਹੜੀਆਂ ਦੀ ਗਿਣਤੀ ਹੋਰ ਵੀ ਬਹੁਤ ਸਾਰੀ ਹੈ ਸੋ ਭਾਰਤ ਵਿੱਚ ਜਿਹੜੀ ਇਹ ਉਹ ਮਿੱਲਾਂ ਨੇ ਜਿਹੜੀਆਂ ਗਿਣਤੀ ਦੇ ਵਿੱਚ ਆਉਂਦੀਆਂ ਨੇ ਸੋ
ਬਹੁਤ ਸਾਰੀਆਂ ਜਿਹੜੀਆਂ ਮਿਲਾਂ ਨੇ ਗੀਆਂ ਉਹ ਮੁੰਬਈ ਹੈ ਜਿਹੜੀ ਸਾਡੀ। ਸੋ ਜਿਹੜੀ ਮਹਾਰਾਸ਼ਟਰ ਦੇ ਵਿੱਚ ਗੱਲ ਕਰ ਰਹੀ ਹਾਂ, ਮਹਾਰਾਸ਼ਟਰ ਸਟੇਟ ਦੀ ਗੱਲ ਕੀਤੀ ਸੀ ਤਾਂ ਉੱਥੇ ਦੇ ਆਲੇ ਦੁਆਲੇ ਜਿਹੜੀਆਂ ਉਹ ਫੈਲੀਆਂ ਹੋਈਆਂ ਨੇ। ਸੋ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਮੁੰਬਈ ਇਜ਼ ਦਾ ਆਈਡਲ ਪਲੇਸ, ਗੁਜਰਾਤ ਇਜ਼ ਦਾ ਆਈਡਲ ਪਲੇਸ, ਮਹਾਰਾਸ਼ਟਰ, ਗੁਜਰਾਤ ਅਤੇ ਤਮਿਲਨਾਡੂ। ਸੋ ਇਹ ਤਿੰਨ ਜਿਹੜੇ ਪ੍ਰਦੇਸ਼ ਨੇ, ਇਹ ਤਿੰਨ ਜਿਹੜੇ ਸੂਬੇ ਨੇ, ਸੋ ਇਹਨਾਂ ਦੇ ਵਿੱਚ ਹੀ ਜਿਹੜਾ ਇਹ ਉਦਯੋਗ ਹੈ ਜ਼ਿਆਦਾ ਵਿਕਸਿਤ ਹੋਇਆ। ਉਸ ਤੋਂ ਬਾਅਦ ਵਿਦਿਆਰਥੀਓ ਅਸੀਂ ਗੱਲ ਕਰਦੇ ਹਾਂ ਵੀ ਕਿੱਥੇ ਕਿੱਥੇ ਜਿਹੜਾ ਇਹ ਆਪਣਾ ਜਿਹੜਾ ਖੇਤਰ ਹੈ ਵਿਛਿਆ ਹੋਇਆ ਹੈ ਭਾਰਤ ਦੇ ਵਿੱਚ। ਸੋ ਭਾਰਤ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਭਾਰਤ ਦੇ ਵਿੱਚ ਇਹ ਜਿਹੜਾ ਖੇਤਰ ਹੈ ਉਹ ਪ੍ਰਮੁੱਖ ਜਿਹੜੇ ਚਾਰ ਖੇਤਰਾਂ ਦੇ ਵਿੱਚ ਵੰਡਿਆ ਹੋਇਆ ਹੈ, ਪਰ ਅੱਜ ਅਸੀਂ ਸਿਰਫ ਜਿਹੜੇ ਦੋ ਖੇਤਰ ਹੀ ਡਿਸਕਸ ਕਰਾਂਗੇ। ਸੋ ਇਸ ਇਹਨਾਂ ਖੇਤਰਾਂ ਤੋਂ ਡਿਸਕਸ ਕਰਨ ਤੋਂ ਪਹਿਲਾਂ ਮੈਂ ਸਰਦਾਰ ਤੇਜਿੰਦਰ ਸਿੰਘ ਜੀ ਜੋ ਮੇਰੇ ਸਾਥੀ ਨੇ ਉਹਨੂੰ ਬੇਨਤੀ ਕਰਾਂਗਾ ਕਿ ਸਿੱਕੇ ਜੇ ਇਹਨਾਂ ਜਿਹੜਾ ਆਪਾਂ ਜਿੰਨੀ ਕੁ ਗੱਲਬਾਤ ਅਸੀਂ ਕੀਤੀ ਹੈ ਸੋ ਉਹਦੇ ਵਿੱਚ ਜੇ ਕੁਛ ਉਹਨਾਂ ਨੇ ਐਡ ਅਪ ਕਰਨਾ ਹੈ ਤਾਂ ਉਹ ਪਲੀਜ਼ ਜਿਹੜੀ ਅਸੀਂ ਐਡ ਅਪ ਕਰਦੇ ਹਾਂ। ਸੋ ਮੈਂ ਬੇਨਤੀ ਕਰੂੰਗਾ ਮੇਰੇ ਸਾਥੀ ਤੇਜਿੰਦਰ ਸਿੰਘ ਜੀ ਨੂੰ, ਤਾਂ ਉਸ ਤੋਂ ਬਾਅਦ ਮੈਂ ਆਪਾਂ ਚੱਲ ਅੱਗੇ ਚੱਲਾਂਗੇ। ਬਹੁਤ ਬਹੁਤ ਸ਼ੁਕਰੀਆ ਸਰ, ਥੈਂਕ ਯੂ ਵੈਰੀ ਮੱਚ। ਬਹੁਤ ਸਾਰੇ ਬੱਚੇ ਸਾਡੇ ਨਾਲ ਜੁੜੇ ਹੈ, ਕੁਛ ਕੁਐਸਚਨਸ ਵੀ ਆਏ ਆ, ਪਹਿਲਾਂ ਉਹਨਾਂ ਦੀ ਗੱਲ ਕਰ ਲਈਏ। ਸਾਨੂੰ ਸਰਬਜੀਤ ਸਿੰਘ ਨੇ ਕਿਹਾ ਹੈ ਕਿ ਸੂਤੀ ਕੱਪੜਾ ਉਦਯੋਗ 3000 ਸਾਲ ਤੋਂ ਲਗਾਤਾਰ ਚੱਲ ਰਿਹਾ। ਬਿਲਕੁਲ ਠੀਕ, ਬਹੁਤ ਪੁਰਾਣਾ ਏਨਸ਼ੀਅੰਟ ਇੰਡਸਟਰੀ ਹੈ। ਕੁਐਸਚਨ ਪੁੱਛਿਆ ਸੀਗਾ ਸ਼ਿੰਜੋ ਅਬੇ ਯੰਗ 27, ਵੈਰੀ ਗੁੱਡ ਬੇਟਾ, ਬਹੁਤ ਅੱਛੇ। ਯਾਰਨ ਕੀ ਹੁੰਦੀ ਹੈ, ਕੰਪੋਜ਼ਿਟ ਮਿੱਲ ਬਾਰੇ ਵੀ ਦੱਸੋ। ਯਾਰਨ ਬੇਟਾ ਧਾਗਾ ਆ, ਕੱਤਿਆ ਹੋਇਆ, ਜਿਸ ਦੇ ਨਾਲ ਕੱਪੜਾ ਬਣਦਾ ਆ, ਜਾਂ ਨਿਟਿੰਗ ਵਾਸਤੇ ਕੱਪੜਾ ਵਰਤਿਆ ਜਾਂਦਾ ਆ। ਕਤਾਈ ਮਿੱਲਾਂ ਦੇ ਵਿੱਚ ਤੋਂ ਕਪਾਹ ਤੋਂ ਧਾਗਾ ਬਣਾ ਲਿਆ ਜਾਂਦਾ, ਦੈਟ ਇਜ਼ ਯੋਰ ਯਾਰਨ। ਔਰ ਦੂਸਰਾ ਕੁਸ਼ਚਨ ਪੁੱਛਿਆ ਸੀ ਕਿ ਕੰਪੋਜ਼ਿਟ ਮਿਲਸ ਕੀ ਹੁੰਦੀਆਂ ਵਾ, ਇਹ ਪ੍ਰਸ਼ਨ ਵੀ ਸਾਨੂੰ ਸ਼ਿੰਜੋ ਅਬੇ ਯੰਗ 27 ਉਹਨਾਂ ਨੇ ਪੁੱਛਿਆ। ਕੰਪੋਜ਼ਿਟ ਮਿੱਲ ਦਾ ਮਤਲਬ ਹੈ ਕਿ ਟੈਕਸਟਾਈਲ ਮਿੱਲਾਂ ਦਾ ਪੂਰਾ ਇੱਕ ਸਟਰਕਚਰ ਹੈ, ਵਰਟੀਕਲ ਸਟਰਕਚਰ ਹੈ, ਕਿ ਇਕੱਲਾ ਕੱਪੜਾ ਧਾਗਾ ਬੁਣਨਾ ਹੀ ਨਹੀਂ ਹੁੰਦਾ ਉਹਦੇ ਵਿੱਚ। ਸੋ ਉਹਦੇ ਵਿੱਚ ਕਈ ਕੰਮ ਹੁੰਦੇ ਆ, ਜਿਸ ਤਰ੍ਹਾਂ ਮੈਂ ਕਮੈਂਟ ਬਾਕਸ ਦੇਣ ਦੀ ਕੋਸ਼ਿਸ਼ ਕੀਤੀ ਆ, ਸਪਿਨਿੰਗ ਧਾਗਾ ਬਣਾਉਣਾ, ਕੱਤਣਾ, ਵੇਵਿੰਗ, ਟਾਈਂਗ ਕੱਪੜੇ ਨੂੰ, ਰੰਗਣਾ, ਉਸਨੂੰ ਪ੍ਰਿੰਟ ਕਰਨਾ ਕੱਪੜੇ ਨੂੰ, ਕਿਉਂਕਿ ਕੱਪੜੇ ਦੇ ਉੱਪਰ ਪ੍ਰਿੰਟਿੰਗ ਵੀ ਹੁੰਦੀ ਆ, ਖਾਸ ਕਰਕੇ ਲੇਡੀ ਸੂਟ ਤੁਸੀਂ ਅਗਰ ਦੇਖੋ ਤਾਂ ਬਿਨਾਂ ਪ੍ਰਿੰਟਿੰਗ ਦੇ ਬਹੁਤ ਘੱਟ ਅੱਜ ਕੱਲ੍ਹ ਜਦੋਂ ਗਰਮੀਆਂ ਦਾ ਸੀਜ਼ਨ ਚੱਲ ਰਿਹਾ ਅਤੇ ਇਸ ਟਾਈਮ ਦੇ ਉੱਪਰ ਲੇਡੀਜ਼ ਕੋਟਨ ਦੇ ਕੱਪੜਿਆਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਮਾਰਕੀਟ ਦੇ ਵਿੱਚ, ਔਰ ਮੈਜੋਰਿਟੀ ਸੂਟ ਜਿਹੜੇ ਉਹ ਪ੍ਰਿੰਟਿੰਗ ਹੁੰਦੇ ਆ। ਇਸ ਤੋਂ ਇਲਾਵਾ ਫਿਨਿਸ਼ਿੰਗ ਜਿਹੜੀ ਕੱਪੜੇ ਦੀ ਕਰਨੀ, ਦੈਨ ਉਹਦੀ ਪੈਕੇਜਿੰਗ ਵੀ ਹੁੰਦੀ ਹੈ ਕੱਪੜੇ ਦੀ। ਸੋ ਕਪਾਹ ਫੈਕਟਰੀ ਤੱਕ ਜਾਂ ਉਦਯੋਗ ਤੱਕ ਆਉਣ ਤੋਂ ਲੈ ਕੇ ਇਹ ਸਾਰੇ ਜਿਹੜੇ ਇਨ ਬਿਟਵੀਨ ਜਿਹੜੇ ਕੰਮ ਹੁੰਦੇ ਆ ਉਹਨੂੰ ਅਸੀਂ ਕੰਪੋਜ਼ਿਟ ਮਿੱਲ ਦਾ ਸਟਰਕਚਰ ਜਿਹੜਾ ਕਹਿੰਦੇ ਹਾਂ। ਸੋ ਕੁਛ ਬੱਚੇ ਕਹਿ ਰਹੇ ਆ, ਜਿਸ ਤਰ੍ਹਾਂ ਸਰਬਜੀਤ ਸਿੰਘ ਦੀ ਕੁਸ਼ਚਨ ਆਇਆ ਸੀ ਕਿ ਸਰ ਆਵਾਜ਼ ਨਹੀਂ ਆ ਰਹੀ। ਬੇਟਾ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਊਂਡ ਕੁਆਲਿਟੀ ਜਾਂ ਪਿਕਚਰ ਕੁਆਲਿਟੀ ਤੁਹਾਡੇ ਕੋਲ ਬੈਸਟ ਤਰੀਕੇ ਨਾਲ ਪਹੁੰਚ ਸਕੇ, ਬਟ ਸਾਡੇ ਕੁਛ ਲਿਮਿਟੇਸ਼ਨ ਆ। ਜਿਸ ਤਰ੍ਹਾਂ ਯਾਦਵਿੰਦਰ ਸਰ ਨੇ ਤੁਹਾਨੂੰ ਦੱਸਿਆ ਸੀਗਾ ਕਿ ਸਾਡੀ ਜਿਹੜੀ ਇੰਟਰਨੈਟ ਦੀ ਸਪੀਡ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਬੜੀ ਤੇਜ਼ ਬ੍ਰੌਡਬੈਂਡ ਲਗਾਇਆ ਜਾਵੇ, ਬਟ ਫਿਰ ਵੀ ਕਿਤੇ ਨਾ ਕਿਤੇ ਲਿਮਿਟੇਸ਼ਨ ਸਾਡੇ ਕੋਲ ਇਹਨਾਂ ਚੀਜ਼ਾਂ ਦੀਆਂ ਹੈਗੀਆਂ। ਸਾਡੇ ਕੋਲ ਕਰਨਵੀਰ ਸਿੰਘ ਨੇ ਕੁਸ਼ਚਨ ਪੁੱਛਿਆ ਸੀਗਾ, ਜੂਟ ਦੀ ਕੰਪਨੀ ਇੰਡੀਆ ਵਿੱਚ ਕਿੱਥੇ ਕਿੱਥੇ ਹੈ? ਬੇਟਾ ਜੂਟ ਦੀਆਂ ਕੰਪਨੀਆਂ, ਜੂਟ ਦੇ ਸਪੈਲਿੰਗ JUTE ਜਾਂ ਪਟਸਨ ਜਾਂ ਪੰਜਾਬੀ 'ਚ ਅਸੀਂ ਸਣ ਵੀ ਕਹਿੰਦੇ ਹਾਂ, ਸੱਸਾ ਨਾਣਾ, ਇਹ ਜ਼ਿਆਦਾਤਰ ਕੰਪਨੀਆਂ ਜਿਹੜੀਆਂ ਇਹ ਪੱਛਮ ਬੰਗਾਲ ਦੇ ਵਿੱਚ ਕੋਲਕਾਤਾ ਔਰ ਉਹਦੇ ਆਸ ਪਾਸ ਰਿਸ਼ਰਾ ਅੰਡੇ ਦੇ ਉੱਪਰ ਜ਼ਿਆਦਾਤਰ ਜਿਹੜੀਆਂ ਮਿੱਲਾਂ ਹਨ ਜੂਟ ਦੀਆਂ ਉਹ ਉੱਥੇ ਪੱਛਮ ਬੰਗਾਲ ਦੇ ਵਿੱਚ। ਜਦੋਂ ਦੇਸ਼ ਦੀ ਵੰਡ ਹੋਈ 1947 ਦੇ ਵਿੱਚ ਤਾਂ ਉਸ ਸਮੇਂ ਦੇ ਉੱਪਰ ਪੱਛਮੀ ਪਾਕਿਸਤਾਨ ਜਿਹੜਾ ਮੌਜੂਦਾ ਪਾਕਿਸਤਾਨ ਔਰ ਪੂਰਬੀ ਪਾਕਿਸਤਾਨ ਜਿਹੜਾ ਮੌਜੂਦਾ ਬੰਗਲਾਦੇਸ਼ ਉਹ ਬਣੇ ਸੀ। ਸੋ ਸਾਡਾ ਜ਼ਿਆਦਾਤਰ ਜਿਹੜਾ ਜੂਟ ਪ੍ਰੋਡਿਊਸਿੰਗ ਏਰੀਆ ਸੀਗਾ ਜਿੱਥੇ ਕਿ ਜੂਟ ਬਣਦੀ ਸੀ ਉੱਗਦੀ ਸੀਗੀ ਉਹ ਬੰਗਲਾਦੇਸ਼ ਯਾਨੀ ਕਿ ਉਸ ਸਮੇਂ ਦੇ ਵਿੱਚ ਪੂਰਬੀ ਪਾਕਿਸਤਾਨ ਦੇ ਵਿੱਚ ਰਹਿ ਗਿਆ ਸੀਗਾ ਜਾਂ ਮਸ਼ਰਕੀ ਪਾਕਿਸਤਾਨ ਦੇ ਵਿੱਚ ਰਹਿ ਗਿਆ ਸੀਗਾ, ਉਰਦੂ ਦੇ ਵਿੱਚ ਪੂਰਬ ਨੂੰ ਮਸ਼ਰਕ ਕਹਿੰਦੇ ਆ। ਉਸ ਤੋਂ ਇਲਾਵਾ ਜਦੋਂ 1971 ਦੇ ਵਿੱਚ ਬੰਗਲਾਦੇਸ਼ ਬਣਿਆ ਤਾਂ ਉਸ ਤੋਂ ਬਾਅਦ ਵਿੱਚ ਉੱਥੇ ਜੂਟ ਪ੍ਰੋਡਿਊਸਿੰਗ ਏਰੀਆ ਹੋਰ ਵਧਿਆ। ਮਿੱਲਾਂ ਜਿਹੜੀਆਂ ਸੀ ਉਹ ਕੁਦਰਤੀ ਤੌਰ 'ਤੇ ਬਾਈ ਚਾਂਸ ਆਫਟਰ ਪਾਰਟੀਸ਼ਨ ਦੇ ਰਿਮੇਨ ਇਨ ਇੰਡੀਆ ਇਨ ਵੈਸਟ ਬੰਗਾਲ ਸਪੈਸ਼ਲੀ ਐਂਡ
एट दैट टाइम इट वॉज कलकत्ता, नाउ इट इज कोलकाता। सो ओ आस पास ये सारिया मिलां जिहड़ियां कॉन्सनट्रेटेड है। इंडिया ने उस तो बाद 1947 तो बाद अपना एरिया अंडर जूट जो काफ़ी वधाया है, असाम पश्चिम बंगाल और कुछ एरिया जी बिहार और उड़ीसा के जो जिस डेल्टिक मिट्टियां वा उत्थे जूट उगाया जाता है। सो वेरी गुड बच्चे, सानू इसे तरह क्वेश्चन जो पुछते रहो, असी तुहानू उहदे उत्तर नाल दे नाल देने की कोशिश करी जाने हैं बेटा। सो मेरी रिक्वेस्ट है कि यादविंदर सानू कि कंटिन्यू गल रखण अपनी। जी सर, हाँ बहुत बहुत शुक्रिया तेजिंदर सिंह जी। सो इस तरह ही आप जो सैशन है, सो मैं माफ़ी चाहवागा टैक्निकल खराबियां कारण साडा जिहड़ा किते किते जिहड़ा नैटवर्क है जां इमेज है वह प्रॉपर नहीं आ पाती। सो असी वध तो वध जिहड़ी कोशिश करते हैं, सो कई कई बार जिहड़ा हैगा वह BSNL के जिहड़े टावर ने वह धोखा दे जांदे आ, कई बार Jio दे टावर धोखा दे जांदे आ। सो उहदे विच क्योंकि जिहड़े अजिहे काम ने वह लीज लाइनां ते हुंदे आ, पर असी COVID-19 की सिचुएशन नूं ध्यान दिंदे हुए असी अपनी पूरी कोशिश करते हैं कि असी तुहाडे नाल लगातार है जिहड़ा वो जुड़े रहिए। सो फिर भी जिहड़ा घट्टो घट जिहड़ी वॉयस है वो तुहानूं आएगी आएगी। सो जेकर कितें फिर भी कोई तुहाडे दिक्कत आ रही है तां तुसीं अपने जिहड़ा ब्राउसर च जाके अपने ब्राउसर नूं रीफ्रैश कर सकते हो, तो अपनी जिहड़ियां नैटवर्क है जिहड़ी वो उत्थे जाके सो वो देख सकते हैं। सो नैटवर्क नेड़े जाके सो अगे जी असी गल करते हैं, सो वो इलाके जा खेतरी वंडा की गल करते हैं कि भारत में जो सूती कपड़े का उद्योग है वह जो चार मुख्य खेतर जो वंडिया जाता है। सो किहड़े किहड़े खेतर ने गे, सो उन्हां दी आपां गल कर रहे हैं कि इत्थे विद्यार्थी तुसीं देख रहे हो कि जिहड़ा पहला खेतर है वह पछमी खेतर, असी वैसटर्न रीजन की गल कर रहे हैं। सो मैं स्टार्टिंग दे विच ही गल कीती सी कि महाराष्ट्र दे विच जिहड़ा मुंबई है अते गुजरात विच जिहड़ा अहमदाबाद है, सो वो सूती कपड़े का जिहड़ा वो गढ़ है। सो उहदे उत्थे जिहड़ा कॉटन टैक्सटाइल मिलां दा जिहड़ा वो पूरा बोलबाला हैगा। सो अहमदाबाद नूं तां साडा जिहड़ा भारत का मैनचेस्टर वर्ल्ड फेमस जिथे आपां कह सकदे हां कॉटन मिलदी है, सो तो अहमदाबाद नूं जिहड़ा वो मैनचेस्टर ऑफ इंडिया कहा जाता है। सो अहमदाबाद नूं मैनचेस्टर ऑफ इंडिया के नाम से जाणिया जाता है। सो इस तो इलावा जिहड़ा ये जिहड़ियां मिल्स ने अगे आपां मैप है जिहड़ा डिस्कस करांगे, सो उहदे विच महाराष्ट्र विच नागपुर, इस तरह ही पुणे, शोलापुर, जलगांव, गुजरात विच सूरत, वड़ोच, वडोदरा, भावनगर, राजकोट। सो ये जिहड़ियां प्लेसिस ने ये बहुत ही मशहूर प्लेसिस ने जिथे जिहड़ियां कॉटन टैक्सटाइल मिल्स ने जिहड़ियां बहुत ज़्यादा हैगियां ने। सो अगली गल है जिहड़ी वो असी देश के जिहड़े पछमी भाग ने गए, सो उत्थे ज़्यादा जिहड़ा सूती कपड़ा उद्योग क्यों फैलिया। सो मैं स्टार्टिंग दे विच गल करी सी कि ये जिहड़े जिन्ने भी सेंटर ने वह जिहड़े पछमी जिहड़े घाट आपां कह सकते हैं कि समुंदर दे नेड़ले खेतर ने। सो जिहड़ा पहला पॉइंट आपां जेकर असीं डिस्कस करिए तां पहले पॉइंट दे विच असीं कह सकते हैं कि महाराष्ट्र ते गुजरात विच जिहड़ी काली मिट्टी दे जिहड़े खेतर ने वह ज़्यादा ने, जिथे कपाह है जिहड़ी, क्योंकि कपाह की खुराक ही है जिहड़ी वह काली मिट्टी है। सो काली मिट्टी जिन्नी काली मिट्टी होगी तो उन्नी वधिया जिहड़ी वह कपाह है, लॉन्ग स्टेपल कॉटन है जिहड़ी वह बहुत वधिया होगी। सो दूसरी गल इत्थे जिहड़ी बिजली दे साधन ने वह बहुत वधिया हैगे ने गे। सो तीसरा जिहड़ा इत्थे बंदरगाह है जिहड़ियां वह बहुत नेड़े हैगियां ने गियां। सो बंदरगाहां दे करके जिहड़ा सानूं जिहड़ा बाहर जिवें असीं पहले ही गल कर चुके हैं कि साडा जिहड़ा सूती कपड़ा उद्योग है वह वर्ल्ड लैवल दे विच मशहूर है, ग्लोबल लैवल ते मशहूर है। सो इस करके जिहड़ियां पोर्ट फैसिलिटियां ने, सो मुंबई दे जिवें कांडला बंदरगाह की गल कर सकते हैं इत्थे, सो उत्थों जिहड़े पोर्ट्स नेड़े ने जिथों सानूं बाहर जिहड़ा साडा तैयार माल है वह बाहर भेजण दे विच है जिहड़ा वह आसानी होंदी है। सो अगली गल है जिहड़ी वह जिहड़ी इत्थे जिहड़ी बहुत सारी है जिहड़ी ह्यूमिडिटी है, सो इत्थों का जिहड़ा जलवायु है वह ह्यूमिडिटी वाला है, सो जिहनूं असीं नमी कह सकते हैं। सो पानी की मात्रा जिहड़ी हवा दे विच उह अनुकूल है, जिहड़ी धागा बनाउण दे लई है वह बहुत वधिया रहिंदी है।
एंड द नेक्स्ट फैक्टर इज इथों के जिहड़े पहला जिहड़ी आपां स्किल्ड लेबर गल करदे आ सो जिन्हां नूं पारसी ते भाटिया दो तरहां दे जिहड़े लोक ने सो उह दो तरहां दा लोक है लोकां दा जिहड़ा समाज है इत्थे उह ज़्यादा रहिंदा हैगा सो जिहड़ा पूंजी निवेश करन दे विच बहुत ही अग्गे ने ते इस कम नूं जिहड़ा है चाह के लैंदे नेगे सो क्योंकि कहिंदे ने वी जिथे चाह उत्थे राह सो कम कोई भी होवे सो उस दे विच बरकत उदों ही हुंदी है ਜਦੋਂ ਅਸੀਂ ਉਹਦੇ ਵਿੱਚ ਜਿਹੜਾ ਹੈ ਪ੍ਰੋਫੈਸ਼ਨਲੀ ਹੈ ਜਿਹੜਾ ਸਕਿਲਡ ਹੋ ਜਾਂਦੇ ਹਾਂ ਜੇ ਅਸੀਂ ਪ੍ਰੋਫੈਸ਼ਨਲੀ ਸਕਿਲਡ ਨਹੀਂ ਹੈਗੇ ਉਹਦੇ ਵਿੱਚ ਤਾਂ ਉਸ ਕੰਮ ਦੇ ਵਿੱਚ ਸਾਨੂੰ ਪੂਰੀ ਜਿਹੜੀ ਹੈਗੀ ਹੈ ਕਾਮਯਾਬੀ ਨਹੀਂ ਮਿਲਦੀ ਸੋ ਵਿਦਿਆਰਥੀਓ ਕੰਮ ਜਿਹੜੇ ਪਾਰਸੀ ਲੋਕ ਨੇ ਅਤੇ ਜਿਹੜੇ ਭਾਟੀਆ ਲੋਕ ਨੇ ਸੋ ਉਹ ਉਹਨਾਂ ਨੂੰ ਜਿਹੜੀ ਇਸ ਕੰਮ ਦੇ ਵਿੱਚ ਹੈ ਉਹ ਪੂਰੀ ਮੁਹਾਰਤ ਹੈ ਇਸ ਕਰਕੇ ਉਹ ਜਿਹੜੇ ਜ਼ਿਆਦਾਤਰ ਜਿਹੜੇ ਉਹ ਲੋਕ ਨੇ ਸੋ ਇਸ ਕੰਮ ਨੂੰ ਉਹਨਾਂ ਨੇ ਵਿੱਢਿਆ ਹੋਇਆ ਹੈਗਾ ਸੋ ਇੱਥੋਂ ਦੀਆਂ ਜਿਹੜੇ ਅੱਗੇ ਜਿਹੜੇ ਮੇਜਰ ਖੇਤਰ ਨੇ ਜਿਵੇਂ ਕੋਂਕਣ ਸਤਾਰਾ ਹੋ ਗਿਆ ਸ਼ੋਲਾਪੁਰ ਹੋ ਗਿਆ ਅਤੇ ਹੋਰ ਇਲਾਕੇ ਨੇ ਸੋ ਜਿੱਥੇ ਆਸਾਨੀ ਦੇ ਨਾਲ ਜਿਹੜੀ ਸਕਿਲਡ ਲੇਬਰ ਦੀ ਜਿਵੇਂ ਪੰਜਾਬ ਦੀ ਮੈਂ ਤੁਹਾਨੂੰ ਉਦਾਹਰਣ ਦਿੱਤੀ ਸੀ ਬਰਨਾਲੇ ਦੀ ਤਾਂ ਇੱਥੋਂ ਦੀ ਜਿਹੜੀ ਕੋਂਕਣ ਸਤਾਰਾ ਅਤੇ ਸ਼ੋਲਾਪੁਰ ਨਾਂ ਦੀਆਂ ਜਿਹੜੀਆਂ ਜਗ੍ਹਾਵਾਂ ਨੇ ਅਤੇ ਇੱਥੇ ਨੇੜੇ ਤੇੜੇ ਦੇ ਹੋਰ ਪਿੰਡ ਨੇ ਉੱਥੋਂ ਦੀ ਜਿਹੜੀ ਬੜੀ ਜਿਹੜੀ ਲੇਬਰ ਹੈ ਉਹ ਸਕਿਲਡ ਹੈ ਕੁਸ਼ਲ ਪੰਜਾਬੀ 'ਚ ਆਪਾਂ ਕਹਿ ਸਕਦੇ ਹਾਂ ਕਿ ਕੁਸ਼ਲ ਮਜ਼ਦੂਰ ਨੇ ਜਿਹੜੇ ਉੱਥੋਂ ਦੇ ਆਸਾਨੀ ਨਾਲ ਮਿਲ ਜਾਂਦੇ ਨੇ ਜਿਨ੍ਹਾਂ ਨੂੰ ਸਪਿਨਿੰਗ ਵੀਵਿੰਗ ਅਤੇ ਇਸ ਤਰ੍ਹਾਂ ਦੀ ਜਿਹੜੇ ਹੋਰ ਕੰਮ ਨੇ ਜਿਹੜੇ ਇਸ ਉਦਯੋਗ ਦੇ ਵਿੱਚ ਕਰਨ ਵਾਲੇ ਨੇ ਉਹ ਜਿਹੜੇ ਆਸਾਨੀ ਨਾਲ ਮਿਲ ਜਾਂਦੇ ਹੈਗੇ ਆ ਉਹਨਾਂ ਨੂੰ ਪਤਾ ਹੈ ਵੀ ਕਿਸ ਤਰ੍ਹਾਂ ਕੰਮ ਕਰਨਾ ਹੈਗਾ ਸੋ ਅੱਗੇ ਸੂਤੀ ਕੱਪੜਾ ਦੀ ਜਿਹੜੀ ਭਾਰੀ ਮੰਗ ਹੈ ਅਤੇ ਵਧੀਆ ਆਵਾਜਾਈ ਦੇ ਜਿਹੜੇ ਪ੍ਰਬੰਧ ਨੇ ਉਹ ਇਸ ਖੇਤਰ ਦੇ ਵਿੱਚ ਹੈਗਾ ਸੋ ਸੂਤੀ ਕੱਪੜਾ ਜਿਹੜਾ ਜ਼ਿਆਦਾ ਉਹ ਇਸ ਖੇਤਰਾਂ ਦੇ ਵਿੱਚ ਹੀ ਵਿਕਦਾ ਹੈਗਾ ਕਿਉਂਕਿ ਸਾਡੇ ਉੱਤਰੀ ਭਾਰਤ ਦੇ ਵਿੱਚ ਠੰਡ ਬੜੀ ਪੈਣ ਲੱਗ ਜਾਂਦੀ ਹੈ ਤਾਂ ਠੰਡ ਦੇ ਵਿੱਚ ਗਰਮ ਕੱਪੜੇ ਅਤੇ ਗਰਮੀ ਦੇ ਵਿੱਚ ਸੂਤੀ ਕੱਪੜੇ ਪਰ ਜਿਹੜਾ ਇਹ ਰੀਜਨ ਹੈ ਇੱਥੇ ਇਹੋ ਜਿਹਾ ਰੀਜਨ ਹੈ ਇੱਥੇ ਸਾਰਾ ਸਾਲ ਹੀ ਸੂਤੀ ਕੱਪੜੇ ਪਾਏ ਜਾ ਸਕਦੇ ਹੈ ਕਿਉਂਕਿ ਕੋਸਟਲ ਏਰੀਆ ਹੋਣ ਕਰਕੇ ਸਮੁੰਦਰ ਦੇ ਲਾਗੇ ਹੋਣ ਕਰਕੇ ਇੱਥੇ ਨਾ ਹੀ ਬਹੁਤੀ ਠੰਡ ਪੈਂਦੀ ਹੈ ਅਤੇ ਨਾ ਹੀ ਬਹੁਤੀ ਗਰਮੀ ਵੀ ਪੈਂਦੀ ਹੈ ਸੋ ਅਸੀਂ ਪਿੱਛੇ ਜੇ ਗੋਆ ਗਏ ਸੀਗੇ ਤਾਂ ਦਸੰਬਰ ਮਹੀਨੇ ਜਦੋਂ ਗੋਆ ਗਏ ਤਾਂ ਉੱਥੇ ਦਿਨੇ ਬਹੁਤ ਗਰਮੀ ਲੱਗ ਰਹੀ ਸੀ ਸੋ ਰਾਤ ਨੂੰ ਪੱਖਾ ਚਲਾਉਣਾ ਪੈਂਦਾ ਸੀਗਾ ਤਾਂ ਉੱਥੇ ਸੂਤੀ ਕੱਪੜੇ ਦੇ ਜਿਹੜੇ ਕੱਪੜੇ ਹੀ ਉਹ ਜ਼ਿਆਦਾ ਵਧੀਆ ਅਤੇ ਫਾਇਦੇਮੰਦ ਹੈਗੇ ਆ ਸੋ ਅਗਲੇ ਦੂਸਰਾ ਰੀਜਨ ਹੈ ਜਿਹੜਾ ਵਿਦਿਆਰਥੀ ਉਹ ਹੈਗਾ ਸਦਰਨ ਰੀਜਨ ਸੋ ਜਿਹਦੇ ਵਿੱਚ ਮੈਂ ਪਹਿਲਾਂ ਹੀ ਗੱਲ ਕਰੀ ਸੀ ਕਿ ਤਮਿਲਨਾਡੂ ਹੈ ਜਿਹੜਾ ਇਸਦੇ ਵਿੱਚ ਬਹੁਤ ਹੀ ਵਧੀਆ ਪਲੇਸ ਹੈ ਤਮਿਲਨਾਡੂ ਹੈ ਜਿਹੜੀ ਉਹ ਬਹੁਤ ਹੀ ਵਧੀਆ ਪਲੇਸ ਹੈ ਇੱਥੇ ਜਿੱਥੇ ਇਹ ਕੰਮ ਹੁੰਦਾ ਹੈਗਾ ਸੋ ਜਿੱਥੇ ਕੋਟਨ ਟੈਕਸਟਾਈਲ ਮਿਲਸ ਹੈਗੀਆਂ ਨੇ ਤਾਂ ਇਸੇ ਤਰ੍ਹਾਂ ਹੀ ਅੱਜ ਕੱਲ੍ਹ ਕੇਰਲਾ ਕਰਨਾਟਕਾ ਆਂਧਰਾ ਪ੍ਰਦੇਸ਼ ਅਤੇ ਇਹਦੇ ਵਿੱਚ ਤੇਲੰਗਾਨਾ ਵੀ ਆ ਜਾਂਦਾ ਸੋ ਉੱਥੇ ਵੀ ਸੂਤੀ ਕੱਪੜਾ ਜਿਹੜਾ ਉਦਯੋਗ ਨੇ ਉਹ ਪ੍ਰਸਿੱਧ ਨੇ ਸੋ ਕੁਛ ਕੁ ਜਿਹੜੀਆਂ ਸੂਤੀ ਕੱਪੜਾ ਮਿਲਾਂ ਨੇ ਸੋ ਉਹ ਉੱਥੇ ਮਦੁਰਾਈ ਸਲੇਮ ਤ੍ਰਿਚਨਾਪੱਲੀ ਚੇਨਈ ਕੰਤੂਰ ਮੈਸੂਰ ਪੁਡੂਚੇਰੀ ਸੋ ਇਹ ਜਿਹੜੇ ਖੇਤਰ ਨੇ ਇੱਥੋਂ ਦੇ ਮਸ਼ਹੂਰ ਖੇਤਰ ਨੇ ਸੋ ਕੋਇੰਬਟੂਰ ਦਾ ਜਿਹੜਾ ਇੱਥੋਂ ਦਾ ਜਿਹੜਾ ਸਭ ਇਸ ਖਿੱਤੇ ਦਾ ਸਭ ਤੋਂ ਵੱਡਾ ਜਿਹੜਾ ਸੂਤੀ ਕੱਪੜੇ ਦਾ ਜਿਹੜਾ ਉਦਯੋਗ ਦਾ ਖੇਤਰ ਕੇਂਦਰ ਹੈ ਅਤੇ ਇਸਨੂੰ ਆਪਾਂ ਖੇਤਰ ਵੀ ਕਹਿ ਸਕਦੇ ਹਾਂ ਸੋ ਇਹ ਵਿਦਿਆਰਥੀ ਅਸੀਂ ਦੋ ਜਿਹੜੇ ਅਸੀਂ ਗੱਲ ਕੀਤੀ ਸੀ ਤਾਂ ਇਸ ਖੇਤਰ ਵਿੱਚ ਵਿਕਾਸ ਹੋਣ ਦਾ ਜਿਹੜਾ ਉਹੀ ਕਾਰਨ ਨੇ ਤਕਰੀਬਨ ਕਿਉਂਕਿ ਇੱਥੇ ਕਪਾਹ ਦੀ ਪੂਰਤੀ ਸੰਭਵ ਹੈ ਸੋ ਇੱਥੇ ਕਪਾਹ ਬਹੁਤ ਵਧੀਆ ਮਿਲ ਜਾਂਦੀ ਹੈ ਦੂਸਰਾ ਇੱਥੇ ਜਲ ਜਿਹੜੀ ਬਿਜਲੀ ਦੇ ਸਾਧਨ ਬਹੁਤ ਵਧੀਆ ਨੇ ਗੀਆਂ ਸੋ ਉਹੀ ਗੱਲਾਂ ਜਿਹੜੀਆਂ ਦੁਬਾਰਾ ਅਸੀਂ ਕਰ ਸਕਦੇ ਹਾਂ ਇਹਨਾਂ ਦੇ ਵਿੱਚ ਜਿਹੜੀਆਂ ਅਸੀਂ ਮਹਾਰਾਸ਼ਟਰ ਦੇ ਵਿੱਚ ਕੀਤੀਆਂ ਸੀਗੀਆਂ ਸੋ ਮਜ਼ਦੂਰਾਂ ਦੀ ਜਿਹੜੀ ਉਪਲਬਧਤਾ ਇੱਥੇ ਹੋ ਜਾਂਦੀ ਹੈ ਅਤੇ ਇੱਥੋਂ ਜਿਹੜੀਆਂ ਨੇੜਲੀਆਂ ਬੰਦਰਗਾਹਾਂ ਦੀ ਗੱਲ ਕਰਦੇ ਹਾਂ ਅਸੀਂ ਉਹ ਕੋਚੀ ਚੇਨਈ ਅਤੇ ਟੂਟੀਕੋਰਨ ਸੋ ਇਹ ਤਿੰਨ ਜਿਹੜੀਆਂ ਬੰਦਰਗਾਹਾਂ ਨੇਗੀਆਂ ਸੋ ਉਹ ਜਿਹੜੀਆਂ ਹੈਗੀਆਂ ਨੇ ਉਹ ਕੋਚੀ ਚੇਨਈ ਅਤੇ ਟੂਟੀਕੋਰਨ ਸੋ ਇਹ ਬੰਦਰਗਾਹਾਂ ਤੋਂ ਅਸੀਂ ਜਿਹੜਾ ਆਪਣਾ ਸਮਾਨ ਹੈ ਜਿਹੜਾ ਬਣਿਆ ਸਮਾਨ ਹੈ ਜਿਹੜਾ ਕੋਟਨ ਟੈਕਸਟਾਈਲ ਦਾ ਮਿਲਾਂ ਬਣਾਉਂਦੀਆਂ ਨੇਗੀਆਂ ਸੋ ਅਸੀਂ ਉਹਨਾਂ ਨੂੰ ਇੱਥੋਂ ਇੰਪੋਰਟ ਐਕਸਪੋਰਟ ਆਸਾਨੀ ਨਾਲ ਜਿਹੜਾ ਉੱਥੋਂ ਦਾ ਕਰ ਸਕਦੇ ਹੈਗੇ ਹਾਂ ਸੋ ਵਿਦਿਆਰਥੀਓ ਅੱਗੇ ਤੁਹਾਨੂੰ ਅਸੀਂ ਇੱਕ ਨਕਸ਼ਾ ਨਜ਼ਰ ਕਰ ਰਹੇ ਹਾਂ ਸੋ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕੋਟਨ ਟੈਕਸਟਾਈਲ ਮਿਲਸ ਨੇ ਪੂਰੇ ਇੰਡੀਆ ਦੀਆਂ ਇੰਡਸਟਰੀ ਹੈ ਜਿਹੜੀ ਉਹ ਪੂਰੀ ਦੀ ਪੂਰੀ ਹੈ ਜਿਹੜੀ ਇਹਦੇ ਵਿੱਚ ਦਿੱਤੀ ਗਈ ਹੈ ਸੋ ਇਹਦੇ ਵਿੱਚ ਇਹ ਜਿਹੜਾ ਹੈਗਾ ਇਸ ਤਰ੍ਹਾਂ ਕਰਨਾ ਜਿਹੜਾ ਸਾਨੂੰ ਮੁਸ਼ਕਲ ਹੋ ਜਾਏਗਾ ਕਿਉਂਕਿ ਇਹ ਬਹੁਤ ਸਾਰੀਆਂ ਜਿਹੜੀਆਂ ਕੋਟਨ ਟੈਕਸਟਾਈਲ ਮਿਲਸ ਨੇਗੀਆਂ ਇਕੱਲੀ ਇਕੱਲੀ ਬਾਰੇ ਜੇ ਜ਼ਿਕਰ ਕਰਾਂਗੇ ਤਾਂ ਮੈਨੂੰ ਲੱਗਦਾ 2-3 ਘੰਟੇ ਚਾਹੀਦੇ ਹੈ ਸੋ ਇਹ ਜਿਹੜਾ ਮੈਪ ਹੈ ਅਸੀਂ ਜਿਹੜਾ ਆਪਾਂ PDF ਜਦੋਂ YouTube ਦਾ ਜਿਹੜਾ ਲਿੰਕ ਹੁੰਦਾ ਹੈ ਜਿੱਥੇ
ਤੁਸੀਂ ਵੀਡੀਓ ਦੇਖਦੇ ਹੋ ਤਾਂ ਉਹਦੇ ਥੱਲੇ ਹੈ ਜਿਹੜੀ ਇੱਕ PDF ਦਾ ਲਿੰਕ ਦਿੰਦੇ ਹਾਂ ਅਸੀਂ, ਜਿਹਦੇ ਵਿੱਚ ਇਹ ਸਾਰਾ ਮਟੀਰੀਅਲ ਹੈ ਜਿਹੜਾ ਜਿਹੜਾ ਅਸੀਂ ਡਿਸਕਸ ਕਰ ਰਹੇ ਹਾਂ ਉਹ ਵਿੱਚ ਪਾਇਆ ਹੁੰਦਾ ਹੈ। ਤਾਂ ਤੁਸੀਂ ਉਸ ਲਿੰਕ ਤੋਂ ਹੈ ਜਿਹੜਾ ਇਸ ਨੂੰ ਡਾਊਨਲੋਡ ਕਰ ਸਕਦੇ ਹੋ, ਜਿਹਦੇ ਵਿੱਚ ਮੈਪ ਵੀ ਡਾਊਨਲੋਡ ਹੋ ਜਾਏਗਾ ਤੁਹਾਡਾ, ਅਤੇ ਉਹਦੇ ਉਹ ਤੁਸੀਂ ਉਹਦੇ ਉਹਦੇ ਜ਼ਰੀਏ ਤੁਸੀਂ ਆਪਣੇ ਨੋਟਸ ਵੀ ਬਣਾ ਸਕਦੇ ਹੋ। ਇਸ ਤੋਂ ਇਲਾਵਾ ਜਿਹੜਾ ਅਸੀਂ ਇੱਕ ਗੂਗਲ ਕਲਾਸਰੂਮ ਚਲਾਇਆ, ਜਿਨ੍ਹਾਂ ਦਾ ਮੈਂ ਵਿਦਿਆਰਥੀਆਂ ਦੇ ਨਾਲ ਜਿਹੜੇ ਹੈਗੇ ਨੇ ਉਹਨਾਂ ਦੇ +1 ਦੇ ਜਿਹੜੇ ਕੋਡਸ ਅਲੱਗ ਸ਼ੇਅਰ ਕੀਤੇ ਨੇ, +2 ਦੇ ਜਿਹੜੇ ਕੋਡਸ ਅਲੱਗ ਸ਼ੇਅਰ ਕੀਤੇ ਨੇ, ਤੁਹਾਡੇ ਟੀਚਰਾਂ ਸਾਹਿਬਾਨਾਂ ਨਾਲ ਜਿਹੜੀ ਗੱਲਬਾਤ ਕਰਕੇ ਜਿਹੜੇ ਵਿਦਿਆਰਥੀਆਂ ਕੋਲੋਂ ਕੋਡ ਨਹੀਂ ਪਹੁੰਚੇ, ਤਾਂ ਉੱਥੇ ਵੀ ਜਿਹੜਾ ਇਹ ਮਟੀਰੀਅਲ ਹੈ ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ ਗੂਗਲ ਕਲਾਸਰੂਮ ਤੋਂ, ਉਹ ਸਾਰਾ ਮਟੀਰੀਅਲ ਹੈ ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਸੋ ਇਹ ਮੈਪ ਤੁਸੀਂ ਉੱਥੋਂ ਡਾਊਨਲੋਡ ਕਰਨਾ, ਅਸੀਂ ਸਿਰਫ ਜਿਹੜਾ ਇੱਕ ਹਲਕਾ ਜਿਹਾ ਮੈਪ ਹੈ, ਸੋ ਐਕੂਰੇਟ ਮੈਪ ਨਹੀਂ ਲਿਆ ਅਸੀਂ ਇੰਡੀਆ ਦਾ, ਕਿਉਂਕਿ ਇਹਦੇ ਵਿੱਚ ਕੁਛ ਹਿੱਸਾ ਜਿਹੜਾ ਇੰਡੀਆ ਦਾ ਤੁਹਾਨੂੰ ਨਹੀਂ ਦਿਖਾਈ ਦੇ ਰਿਹਾ। ਸੋ ਇਹਦੇ ਇਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੰਡੀਆ ਦੀਆਂ ਜਿਹੜੀਆਂ ਮੇਜਰ ਟੈਕਸਟਾਈਲ ਹਬਸ ਨੇਗੀਆਂ ਤੁਸੀਂ ਇੱਥੇ ਦੇਖ ਰਹੇ ਹੋ, ਇਹ ਜਿਹੜਾ ਹਿੱਸਾ ਹੈ ਗੁਜਰਾਤ ਦਾ ਹੈ, ਠੀਕ ਹੈ। ਸੋ ਇਹ ਸੂਰਤ ਜਿਹੜੀ ਹੈਗੀ ਆ ਇਹ ਮਿੱਲ ਹੈਗੀ ਹੈ, ਸੋ ਇਸੇ ਤਰ੍ਹਾਂ ਹੀ ਇਹ ਮਹਾਰਾਸ਼ਟਰ ਦਾ ਜਿਹੜਾ ਰੀਜਨ ਹੈ, ਠੀਕ ਹੈ, ਸੋ ਇਹ ਮਹਾਰਾਸ਼ਟਰ ਦਾ ਰੀਜਨ ਹੈ, ਇਸੇ ਤਰ੍ਹਾਂ ਹੀ ਇਹ ਮਹਾਰਾਸ਼ਟਰ ਦਾ ਜਿਹੜਾ ਰੀਜਨ ਹੈਗਾ। ਸੋ ਇੱਥੇ ਵੀ ਜਿਹੜਾ ਮਤਲਬ ਕਿ ਕਾਟਨ ਟੈਕਸਟਾਈਲ ਜਿਹੜੀਆਂ ਮਿਲਸ ਨੇ ਜਿਹੜੀਆਂ ਉਹ ਬਹੁਤ ਜ਼ਿਆਦਾ ਹੈਗੀਆਂ ਨੇ, ਅਤੇ ਨੀਚੇ ਅਸੀਂ ਜਿਹੜਾ ਥੱਲੇ ਰੀਜਨ ਆ ਜਾਂਦਾ ਹੈਗਾ ਆਹ ਵਾਲਾ, ਠੀਕ ਹੈ, ਸੋ ਦੈਟ ਇਜ਼ ਦਾ ਰੀਜਨ ਆਫ ਤਮਿਲਨਾਡੂ, ਤਾਂ ਉੱਥੇ ਸਲੇਮ ਤਮਿਲਨਾਡੂ ਦੇ ਵਿੱਚ ਆ ਗਿਆ। ਸੋ ਜਿੱਥੋਂ ਮਤਲਬ ਕਿ ਜਿਹੜੀਆਂ 75,000 ਜਿਹੜੀਆਂ ਹੈਂਡਲੂਮਸ ਜਿਹੜੀਆਂ ਹੈਗੀਆਂ ਨੇਗੀਆਂ ਲਗਭਗ, ਠੀਕ ਹੈ, 75,000 ਹੈਂਡਲੂਮਸ ਇੱਥੇ ਲੱਗੀਆਂ ਹੋਈਆਂ ਨੇ। ਤਾਂ ਇੱਥੇ ਜਿਹੜੇ 50 ਪ੍ਰੋਡਕਟ ਨੇ ਜਿਹੜੀਆਂ ਸੂਰਤ ਦੇ ਵਿੱਚ ਜਿਹੜੇ ਉਹ ਤਿਆਰ ਕੀਤੇ ਜਾਂਦੇ ਨੇ ਲਗਭਗ, ਠੀਕ ਹੈ। ਸੋ ਇਸੇ ਤਰ੍ਹਾਂ ਹੀ 25 ਪ੍ਰੋਡਕਟਸ ਨੇ ਜਿਹੜੇ ਉਹ ਜਿਹੜੀ ਆ ਤੁਸੀਂ ਇੱਥੇ ਮਹਾਰਾਸ਼ਟਰ ਦੇ ਵਿੱਚ ਦੇਖ ਰਹੇ ਹੋ ਫਿਗਰ, ਉੱਥੇ ਉਹਦੇ ਵਿੱਚ ਤਿਆਰ ਕੀਤੇ ਜਾਂਦੇ ਨੇ। ਤਮਿਲਨਾਡੂ ਜਿਹੜਾ ਹੈਗਾ ਇੱਥੇ 4,000 ਜਿਹੜਾ ਹੈਗੀਆਂ ਉਹ ਲਗਭਗ ਏਰੀਏ ਦੇ ਫੇਅਰ ਮਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੀਆਂ ਮਿੱਲਾਂ ਫੈਲੀਆਂ ਹੋਈਆਂ ਨੇਗੀਆਂ। ਸੋ ਇਹ ਅਲੱਗ ਅਲੱਗ ਜਿਹੜੀਆਂ ਬੈਲਟਸ ਨੇਗੀਆਂ, ਸੋ ਇੱਥੇ ਸ਼ਾਇਦ ਤੁਹਾਨੂੰ ਇਹ ਨਕਸ਼ਾ ਕਲੀਅਰ ਨਾ ਨਜ਼ਰ ਆਵੇ, ਤਾਂ ਇਹ ਨਕਸ਼ਾ ਅਸੀਂ ਨਾਲ PDF ਦੇ ਨਾਲ ਨੱਥੀ ਕੀਤਾ ਹੋਏਗਾ, ਜਿੱਥੋਂ ਤੁਹਾਨੂੰ ਵਿਜੀਬਿਲਿਟੀ ਹੈ ਜਿਹੜੀ ਆਸਾਨੀ ਨਾਲ ਹੋਵੇਗੀ, ਤਾਂ ਤੁਸੀਂ ਨੂੰ ਉਸਦੇ ਵਿੱਚੋਂ ਦੇਖ ਕੇ ਜਿਹੜਾ ਇਹ ਨਕਸ਼ਾ ਆਪਣਾ ਤਿਆਰ ਕਰ ਸਕਦੇ ਹੋ। ਸੋ ਦੀਜ਼ ਆਰ ਦਾ ਮੇਜਰ ਟੈਕਸਟਾਈਲ ਹਬਸ, ਠੀਕ ਹੈ, ਸੋ ਦੈਟ ਇਜ਼ ਇਨ ਮਹਾਰਾਸ਼ਟਰ ਐਂਡ ਤਮਿਲਨਾਡੂ। ਸੋ ਮਹਾਰਾਸ਼ਟਰ ਐਂਡ ਤਮਿਲਨਾਡੂ ਜਿਹੜੇ ਮੇਜਰ, ਐਂਡ ਵਨ ਇਜ਼ ਇਨ ਗੁਜਰਾਤ, ਗੁਜਰਾਤ, ਮਹਾਰਾਸ਼ਟਰ ਐਂਡ ਤਮਿਲਨਾਡੂ। ਸੋ ਇਹ ਜਿਹੜੀਆਂ ਮੇਜਰ ਟੈਕਸਟਾਈਲ ਹਬਸ ਨੇਗੀਆਂ ਸੋ ਇੰਡੀਆ ਦੀਆਂ, ਜਿੱਥੇ ਬਹੁਤ ਸਾਰਾ ਜਿਹੜਾ ਕਾਟਨ ਟੈਕਸਟਾਈਲ ਦਾ ਜਿਹੜਾ ਉਹ ਕੰਮ ਹੈ ਉਹ ਕੀਤਾ ਜਾਂਦਾ ਹੈਗਾ। ਸੋ ਅੱਜ ਦੇ ਜਿਹੜੇ ਲੈਕਚਰ ਦੇ ਵਿੱਚ ਜਿਹੜਾ ਅਸੀਂ ਇੱਥੇ ਤੀਕਰੀ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਹੈਗਾ, ਸੋ ਹੁਣ ਜਿਹੜਾ ਅਸੀਂ ਤੁਹਾਡੇ ਨਾਲ ਜਿਹੜਾ ਗੱਲਬਾਤ ਹੈ, ਜਿਹੜੇ ਸਾਡੇ 5-4 ਮਿੰਟ ਰਹਿ ਗਏ ਨੇ ਕਿ ਤਕਰੀਬਨ, ਉਹਦੇ ਵਿੱਚ ਅਸੀਂ ਤੁਹਾਡੇ ਨਾਲ ਜਿਹੜੀ ਗੱਲਬਾਤ ਹੈ ਸਰਦਾਰ ਤਜਿੰਦਰ ਸਿੰਘ ਜੀ ਕਰਨਗੇ। ਸੋ ਉਸ ਤੋਂ ਬਾਅਦ ਜਿਹੜਾ ਅਗਲੇ ਸੈਸ਼ਨ ਦੇ ਵਿੱਚ ਸਾਡੇ ਜਿਹੜੇ ਬਾਕੀ ਔਕੜਾਂ ਕੀ ਨੇਗੀਆਂ ਜਾਂ ਬਾਕੀ ਜਿਹੜੇ ਰੀਜਨਸ ਰਹਿ ਗਏ ਨੇ, ਸੋ ਉਹ ਅਸੀਂ ਨੈਕਸਟ ਸੈਸ਼ਨ ਦੇ ਵਿੱਚ ਕਰਾਂਗੇ। ਸੋ ਉਮੀਦ ਹੈ ਕਿ ਤੁਹਾਨੂੰ ਜਿਹੜਾ ਇਸ ਸੈਸ਼ਨ ਦੇ ਵਿੱਚ ਜਿੰਨਾ ਕੁ ਮਟੀਰੀਅਲ ਤੁਹਾਨੂੰ +2 ਦੇ ਇਮਤਿਹਾਨਾਂ ਦੇ ਲਈ ਚਾਹੀਦਾ ਹੈ, ਤੁਹਾਡਾ ਜਿਹੜੀ ਉਹ ਡਿਮਾਂਡ ਹੈ, ਸੋ ਉਹ ਪੂਰੀ ਹੋਏਗੀ। ਸੋ ਇਸ ਤੋਂ ਬਾਅਦ ਮੈਂ ਆਪਣੇ ਸਾਥੀ ਜਿਹੜੇ ਤਜਿੰਦਰ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਵਿਦਿਆਰਥੀਆਂ ਦੇ ਨਾਲ ਰੂਬਰੂ ਹੋ ਕੇ ਜਿਹੜੇ ਉਹਨਾਂ ਦੇ ਸਵਾਲ ਜਵਾਬਾਂ ਦਾ ਸਿਲਸਿਲਾ ਹੈ ਜਿਹੜਾ ਉਹ ਸਾਂਝਾ ਕਰਨ। ਸੋ ਤਜਿੰਦਰ ਸਿੰਘ ਜੀ, ਥੈਂਕ ਯੂ ਵੈਰੀ ਮਚ ਸਰ। ਕੁਛ ਪ੍ਰਸ਼ਨ ਆਏ ਹੈ, ਸਭ ਤੋਂ ਪਹਿਲਾਂ ਤੇ ਸ਼ਿੰਜੋ ਅਬੇ ਯੰਗ 27, ਸ਼ਿੰਜੋ ਅਬੇ ਤੇ ਜਪਾਨ ਦੇ ਪ੍ਰਾਈਮ ਮਿਨਿਸਟਰ ਹੈ ਮੈਨੂੰ ਲੱਗਦਾ, ਉਹ ਸਵਾਲ ਕਰ ਰਹੇ ਆ। ਸੋ ਉਹਨਾਂ ਨੇ ਕੁਛ ਕੁਸ਼ਚਨ ਪੁੱਛਿਆ ਕਿ ਸੁਇਜ਼ ਕੈਨਾਲ ਦਾ ਕੀ ਰੋਲ ਹੈ ਕਾਟਨ ਟੈਕਸਟਾਈਲ ਇੰਡਸਟਰੀ ਚ। ਬਿਲਕੁਲ, ਮੁੰਬਈ ਜਿਹੜੀ ਹੈ ਉਹ ਬਿਲਕੁਲ ਤੁਸੀਂ ਦੇਖੋ ਕਿ ਭਾਰਤ ਦੇ ਮਹਾਰਾਸ਼ਟਰ ਦੀ ਰਾਜਧਾਨੀ ਹੈ, ਔਰ ਜੋ ਸਾਡਾ ਵੈਸਟ ਕੋਸਟ ਹੈ ਉਹਦੇ ਉੱਪਰ ਇੰਪੋਰਟੈਂਟ ਬੰਦਰਗਾਹ ਹੈ। ਸੋ ਉੱਥੋਂ ਜਿਹੜਾ ਸੁਇਜ਼ ਕੈਨਾਲ ਹੈ ਜੋ ਕਿ ਮੈਡੀਟੇਰੀਅਨ ਸੀ ਔਰ ਰੈੱਡ ਸੀ ਨੂੰ ਆਪਸ ਦੇ ਵਿੱਚ ਜੋੜਦੀ ਹੈ ਇਜਿਪਟ ਦੇ ਵਿੱਚ, ਮਿਸਰ ਦੇ ਵਿੱਚ, ਉਹ ਇੱਕ ਰਸਤਾ ਮੈਡੀਟੇਰੀਅਨ ਸੀ ਦੇ ਥਰੂ ਟੋਟਲ ਯੂਰਪ ਨੂੰ ਔਰ ਉਸ ਤੋਂ ਬਾਅਦ ਨੌਰਥ ਅਮੈਰੀਕਾ ਤੱਕ ਜਿਹੜਾ ਆ ਟ੍ਰੇਡ ਸਾਡਾ ਉਹ ਰਸਤਾ ਖੁੱਲਦਾ ਹੈ। ਇਸ ਕਰਕੇ ਮੁੰਬਈ ਜਿਹੜਾ ਹੈ ਉਹ ਬਹੁਤ ਇੰਪੋਰਟੈਂਟ ਸੈਂਟਰ ਹੈ ਐਜ਼ ਫਾਰ ਐਜ਼ ਕਾਟਨ, ਨੋਟ ਓਨਲੀ ਕਾਟਨ ਪ੍ਰੋਡਕਸ਼ਨ ਇਜ਼ ਕੰਸਰਨ ਬਟ ਟ੍ਰੇਡ ਆਫ ਕਾਟਨ ਇਜ਼ ਆਲਸੋ
very, very successful through Suez Canal route and through Mumbai. The second question, it was asked that when the first cotton textile mill was started. ਇਹ ਕੁਐਸਚਨ ਮੈਨੂੰ ਪੁੱਛਿਆ ਸੀਗਾ ਸਰਬਜੀਤ ਸਿੰਘ ਨੇ। ਥੈਂਕ ਯੂ ਬੇਟਾ, ਵੈਰੀ ਗੁੱਡ ਪ੍ਰਸ਼ਨ ਪੁੱਛਣ ਲਈ। ਫਸਟ ਜਿਹੜੀ ਐਫਰਟਸ ਜਿਹੜੇ ਕੀਤੇ ਗਏ ਸੀ 1818 ਦੇ ਵਿੱਚ ਕੀਤੇ ਗਏ ਸੀਗੇ ਟੈਕਸਟਾਈਲ ਮਿਲ ਜਿਹੜੀ ਸ਼ੁਰੂ ਕਰਨ ਵਾਸਤੇ, ਬਟ ਇਟ ਵਾਸ ਇਨ ਵੇਨ। ਦਾ ਫਸਟ ਸਕਸੈਸਫੁਲ ਮਿਲ ਇਟ ਵਾਸ ਸਟਾਰਟਡ ਇਨ ਬੰਬੇ ਐਟ ਦੈਟ ਟਾਈਮ, ਬੰਬੇ ਨਾਓ ਇਟ ਇਜ਼ ਇਨ ਮੁੰਬਈ ਇਨ 1853। 1853 ਦੇ ਵਿੱਚ ਜਿਹੜਾ ਆ ਉਹ ਪ੍ਰੋਡਕਸ਼ਨ ਜਿਹੜੀ ਮੁੰਬਈ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਉਸ ਤੋਂ ਬਾਅਦ ਵਿੱਚ ਜਦੋਂ ਪਾਰਟੀਸ਼ਨ ਹੋਇਆ ਇਟ ਵਾਜ਼ ਅ ਸੀਰੀਅਸ ਸੈਟਬੈਕ ਟੂ ਦਾ ਕਾਟਨ ਟੈਕਸਟਾਈਲ ਇੰਡਸਟਰੀ ਐਂਡ ਆਫ ਕੋਰਸ ਜੂਟ ਇੰਡਸਟਰੀ ਇਨ ਇੰਡੀਆ। ਦਾ ਮੈਜੋਰਿਟੀ ਕਾਟਨ ਗਰੋਇੰਗ ਏਰੀਆਜ਼ ਲੈਫਟ ਟੂ ਵੈਸਟ ਪਾਕਿਸਤਾਨ, ਜਿਹੜਾ ਹੁਣ ਪਾਕਿਸਤਾਨ ਹੈ, ਮਗਰਬੀ ਪਾਕਿਸਤਾਨ ਜਾਂ ਪੱਛਮੀ ਪਾਕਿਸਤਾਨ ਜਿਹੜਾ ਹੁਣ ਦਾ ਸਾਡਾ ਪਾਕਿਸਤਾਨ ਹੈ, ਉਹਦੇ ਵਿੱਚ ਰਹਿ ਗਏ ਸੀਗੇ। ਔਰ ਜਿਹੜਾ ਜੂਟ ਵਾਲਾ ਏਰੀਆ ਸੀਗਾ ਉਹ ਮਸ਼ਰਕੀ ਪਾਕਿਸਤਾਨ ਜਾਂ ਪ੍ਰੈਜੈਂਟ ਜਿਹੜਾ ਬੰਗਲਾਦੇਸ਼ ਉੱਥੇ ਰਹਿ ਗਿਆ ਸੀਗਾ। ਸੋ ਉਸ ਤੋਂ ਬਾਅਦ ਵਿੱਚ ਆਫਟਰ ਪਾਰਟੀਸ਼ਨ ਇੰਡੀਆ ਨੇ ਕਾਫੀ ਕੋਸ਼ਿਸ਼ ਕੀਤੀ ਹੈ ਕਿ ਆਪਣਾ ਜਿਹੜਾ ਏਰੀਆ ਅੰਡਰ ਜੂਟ ਐਂਡ ਕਾਟਨ ਉਹਨੂੰ ਇਨਕਰੀਸ ਕੀਤਾ ਜਾਵੇ। ਇਸੇ ਵਾਸਤੇ 2002 ਦੇ ਵਿੱਚ ਪੰਜਾਬ ਸਰਕਾਰ ਨੇ, ਉਸ ਟਾਈਮ ਦੇ ਉੱਪਰ ਵੀ ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਵਾਸ ਚੀਫ ਮਿਨਿਸਟਰ, ਸੋ ਬੀਟੀ ਕਾਟਨ ਇਟ ਵਾਸ ਇੰਟਰੋਡਿਊਸਡ ਇਨ ਪੰਜਾਬ ਟੂ ਦਾ ਫਾਰਮਰਸ। ਆਲਦੋ ਬੀਟੀ ਕਾਟਨ ਦੇ ਕੁਛ ਬੜੇ ਕੁਛ ਲਿਮਿਟੇਸ਼ਨਸ ਆ, ਕਿਤੇ ਫਿਰ ਕਿਸੇ ਸੈਸ਼ਨ ਦੇ ਵਿੱਚ ਉਹਦੇ ਬਾਰੇ ਗੱਲ ਕਰਾਂਗੇ, ਕਿਉਂਕਿ ਉਹਦੇ ਇਨਵਾਇਰਮੈਂਟਲ ਇੰਪੈਕਟ ਜਿਹੜੇ ਆ ਬਹੁਤ ਸੀਰੀਅਸ ਹੈ, ਉਹਦੇ ਬਾਰੇ ਬਹੁਤ ਰਿਸਰਚ ਦੀ ਜ਼ਰੂਰਤ ਹੈ। ਬਟ ਪਹਿਲੇ ਕੁਛ ਸਾਲ, 1-2 ਸਾਲ ਉਹਨਾਂ ਦੀ ਪ੍ਰੋਡਕਸ਼ਨ ਜਿਹੜੀ ਸੀ ਕਾਟਨ ਦੀ ਕਾਫੀ ਇਨਕਰੀਜ਼ ਹੋਈ, ਪਰ ਉਸ ਤੋਂ ਬਾਅਦ ਵਿੱਚ ਜਿਹੜੇ ਕੀੜੇ ਸੀ ਦੁਬਾਰਾ ਉਹ ਕਾਟਨ ਬੁਲਵੋਮ ਜਿਹੜਾ ਹੈਗਾ, ਗੁਲਾਬੀ ਸੁੰਡੀ ਜਿਹੜੀ ਆ ਅਮਰੀਕਨ ਸੁੰਡੀ, ਉਹ ਫਿਰ ਦੁਬਾਰਾ ਲੱਗ ਗਈ ਸੀ। ਸੋ ਇਹ ਸਾਰੀ ਕਾਟਨ ਬਾਰੇ ਜੋ ਕੁਐਸਚਨ ਹੈ। ਇੱਕ ਪ੍ਰਸ਼ਨ ਪੁੱਛਿਆ ਸੀਗਾ ਕਿ ਜੋ ਇਹ ਵੀ ਸ਼ਿੰਜੋ ਅਬੇ ਯੰਗ 27 ਕੇ ਕਾਟਨ ਟੈਕਸਟਾਈਲ ਮਿੱਲਾਂ ਜਿਹੜੀਆਂ ਸਰਵ ਵਿਆਪਕ ਹੈ, ਬਿਲਕੁਲ ਠੀਕ ਹੈ, ਸਰਵ ਵਿਆਪਕ ਹੈ, ਹਰ ਜਗ੍ਹਾ ਦੇ ਉੱਪਰ ਹੈ, ਕਿਉਂਕਿ ਇਨਸਾਨ ਕੱਪੜੇ ਦੀ ਜ਼ਰੂਰਤ ਹੈ, ਬੱਚੇ ਜਨਮ ਤੋਂ ਲੈ ਕੇ ਮਰਨ ਤੱਕ ਉਸ ਟਾਈਮ ਦੇ ਉੱਪਰ ਵੀ ਕੱਪੜਾ ਹੀ ਕੰਮ ਆਉਂਦਾ ਆ ਸਰੀਰ ਢੱਕਣ ਦੇ, ਅਤੇ ਅਸੀਂ ਮ੍ਰਿਤ ਸਰੀਰ ਨੂੰ ਵੀ ਜਿਹੜਾ ਉਹ ਕਫਨ ਦੇ ਨਾਲ ਢੱਕਦੇ, ਉੱਥੇ ਵੀ ਕੱਪੜੇ ਦੀ ਜ਼ਰੂਰਤ ਹੈ। ਸੋ ਬੱਚਾ ਜਦੋਂ ਜਨਮ ਲੈਂਦਾ ਉਦੋਂ ਵੀ ਅਸੀਂ ਤੌਲੀਏ 'ਚ ਲਪੇਟਦੇ ਹਾਂ ਉਹਨੂੰ, ਸੋ ਕੱਪੜੇ ਦੀ ਜ਼ਰੂਰਤ ਹੈ ਸਾਨੂੰ ਜਨਮ ਲੈਣ ਤੋਂ ਮਰਨ ਤੱਕ ਹੈਗੀ ਹੈ, ਇਸ ਕਰਕੇ ਇਹ ਹਰ ਜਗ੍ਹਾ ਦੇ ਉੱਪਰ ਹੋਏਗਾ ਹੀ ਹੋਏਗਾ। ਫਿਰ ਇੱਕ ਪ੍ਰਸ਼ਨ ਪੁੱਛਿਆ, ਇਹ ਵੀ ਸ਼ਿੰਜੋ ਅਬੇ ਯੰਗ ਪੁੱਛ ਰਹੇ ਆ ਕਿ ਟਿੱਡੀ ਦਲ ਦਾ ਕੀ ਅਸਰ ਪਿਆ ਆ, ਲੋਕਸਟ ਅਟੈਕ ਜਾਂ ਟਿੱਡੀ ਦਲ ਦਾ, ਥੋੜ੍ਹਾ ਜਿਹਾ ਸਾਡੇ ਕੋਲ 5 ਮਿੰਟ ਦਾ ਸਮਾਂ ਆ। ਜੋ ਕੇਨੀਆ ਹੈ ਸਾਡਾ, ਜੋ ਵੈਸਟਰਨ ਅਫਰੀਕਾ ਦਾ ਹਿੱਸਾ ਹੈ, ਇਥੋਪੀਆ, ਕੇਨੀਆ, ਸੋਮਾਲੀਆ, ਮਗਦਿਸ਼ੂ ਇਜ਼ ਅ ਕੈਪੀਟਲ ਆਫ ਦੈਟ ਕੰਟਰੀ, ਇਹ ਸਾਰੇ ਏਰੀਆ ਦੇ ਵਿੱਚ ਦਸੰਬਰ ਦੇ ਮਹੀਨੇ ਦੇ ਵਿੱਚ ਪਿਛਲੇ ਸਾਲ 2019 ਇਹ ਪੋਜ਼ਿਟਿਵ ਇੰਡੀਅਨ ਓਸ਼ਨ ਡਾਈਪੋਲ ਇਫੈਕਟ ਵਾਲਾ ਸਮਾਂ ਸੀਗਾ, ਜਦੋਂ ਕਿ ਜਿਹੜਾ ਸਾਡਾ ਵੈਸਟਰਨ ਇੰਡੀਅਨ ਓਸ਼ਨ ਹੈ, ਜਿਹੜਾ ਕਿ ਸੇਸ਼ਲ ਆਈਲੈਂਡਸ ਔਰ ਮੈਡਾਗਾਸਕਰ, ਇਹ ਸਾਰੇ ਏਰੀਏ ਦੇ ਉੱਪਰ ਲੋ ਪ੍ਰੈਸ਼ਰ ਹੋਣ ਦੀ ਵਜ੍ਹਾ ਦੇ ਨਾਲ, ਦੈਟ ਇਜ਼ ਯੋਰ ਪੋਜ਼ਿਟਿਵ ਇੰਡੀਅਨ ਓਸ਼ਨ ਡਾਈਪੋਲ ਇਫੈਕਟ, ਅਸੀਂ ਕਿਸੇ ਹੋਰ ਵੇਲੇ ਜ਼ਰੂਰ ਗੱਲ ਕਰਾਂਗੇ ਇਸਦੇ ਉੱਪਰ ਡਿਟੇਲ ਦੇ ਵਿੱਚ, ਕਾਫੀ ਜ਼ਿਆਦਾ ਬਾਰਿਸ਼ ਹੋਈ ਸੀਗੀ। ਸੋ ਉਹ ਜਿਹੜਾ ਇਥੋਪੀਆ ਵਾਲਾ ਏਰੀਆ ਹੈ ਸਾਰਾ, ਜਾਂ ਕੇਨੀਆ ਜਾਂ ਸੋਮਾਲੀਆ ਵਾਲਾ, ਉਹ ਰੇਤਲੀ ਮਿੱਟੀ ਗਿੱਲੀ ਹੋਈ ਕਾਫੀ ਜ਼ਿਆਦਾ, ਔਰ ਉਸ ਗਿੱਲੀ ਮਿੱਟੀ ਦੇ ਵਿੱਚ ਆਫਕੋਰਸ ਘਾਹ ਉੱਗੇਗਾ, ਔਰ ਉਸੇ ਘਾਹ ਦੇ ਵਿੱਚ ਇਹ ਜਿਹੜੀ ਟਿੱਡੀਆਂ ਹੈ ਜਾਂ ਲੋਕਸਟ ਹੈ ਉਹ ਬਹੁਤ ਜ਼ਿਆਦਾ ਹੁੰਦੇ ਆ। ਔਰ ਬਿਕੋਜ਼ ਆਫ ਦਾ ਵਿੰਡਸ ਮੂਵਮੈਂਟ ਟੂਵਰਡਸ ਇੰਡੀਆ, ਉਹਨਾਂ ਨੇ ਪਾਕਿਸਤਾਨ 'ਚ ਸਭ ਤੋਂ ਪਹਿਲਾਂ ਬਰਬਾਦੀ ਬਹੁਤ ਜ਼ਿਆਦਾ ਕੀਤੀ, ਦੈਨ ਉਹ ਰਾਜਸਥਾਨ, ਪੰਜਾਬ ਦੇ ਮੈਦਾਨਾਂ ਦੇ ਵਿੱਚ, ਔਰ ਇਹ ਪਰਸੋਂ ਦੀ ਖਬਰ ਸੀ ਕਿ ਦਿੱਲੀ, ਗੁੜਗਾਉਂ ਦੇ ਵਿੱਚ ਵੀ ਜਿਹੜੇ ਸਪੈਮ ਆਫ ਲੋਕਸਟ ਹੈ ਉਹ ਆ ਗਏ ਔਰ ਕਾਫੀ ਜ਼ਿਆਦਾ ਤਬਾਹੀ ਮਚਾ ਰਿਹਾ। ਤੇ ਉਹਨਾਂ ਦਾ ਇੱਕ ਬੜਾ ਇੰਟਰਸਟਿੰਗ ਹੱਲ ਦੱਸਿਆ ਸੀ ਪਾਕਿਸਤਾਨ ਦੇ ਇੱਕ ਸਿਵਲ ਸਰਵਿਸਿਜ਼ ਆਫਿਸਰ ਨੇ, ਕਿ ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਇੱਕ ਇਹਨਾਂ ਨੂੰ ਫੜ ਲਓ, ਕਿਉਂਕਿ ਜਦੋਂ ਰਾਤ ਨੂੰ ਟਿੱਡੀਆਂ ਬੈਠੀਆਂ ਹੁੰਦੀਆਂ ਤੇ ਉਹਨਾਂ ਨੂੰ ਪਕੜਿਆ ਜਾ ਸਕਦਾ, ਜਾਲ ਲਾ ਕੇ ਫੜਿਆ ਜਾ ਸਕਦਾ, ਤੇ ਉਹ ਟਿੱਡੀਆਂ ਜਿਹੜੀਆਂ ਆ ਉਹਨਾਂ ਨੂੰ ਫੜ ਕੇ ਸਾਨੂੰ 1 ਕਿਲੋ ਦੇ ਹਿਸਾਬ ਨਾਲ ਦੇ ਦਿਓ, ਪਾਕਿਸਤਾਨ ਦੇ 20 ਰੁਪਏ ਜਿਹੜੇ ਉਹ ਮਿਲਣਗੇ ਜਾਂ ਇੰਡੀਆ ਕਰੰਸੀ ਦੇ ਹਿਸਾਬ ਨਾਲ 9 ਰੁਪਏ। ਔਰ ਉਹਨਾਂ ਟਿੱਡੀਆਂ ਦਾ ਉਹ ਕੀ ਕਰਨਗੇ ਕਿ ਉਹਨਾਂ ਟਿੱਡੀਆਂ ਉਹ ਫੀਡ ਬਣਾਉਣਗੇ ਮੁਰਗੀਆਂ ਵਾਸਤੇ, ਕਿਉਂਕਿ ਇਹ ਟਿੱਡੀਆਂ ਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦੀ ਆ, ਅਤੇ ਜਿਹੜਾ ਪੋਲਟਰੀ ਫਾਰਮ ਹੈ ਪਾਕਿਸਤਾਨ ਨੂੰ ਕਾਫੀ ਜ਼ਿਆਦਾ ਪੈਸਾ ਖਾਣਾ ਪੈਂਦਾ ਆ ਫੀਡ ਇੰਪੋਰਟ ਕਰਨ ਵਾਸਤੇ, ਤਾਂ ਟਿੱਡੀਆਂ ਇੱਕ ਵਧੀਆ ਬਦਲ ਹੋ ਸਕਦਾ, ਇੱਕ ਸਬਸਟੀਚਿਊਟ ਹੋ ਸਕਦਾ ਉਸ ਫੀਡ ਦਾ। ਸੋ ਏਸ਼ੀਅੰਟ ਸਮੇਂ
ਕੁਛ ਇਹੋ ਜਿਹੇ ਰਿਕਾਰਡ ਮਿਲਦੇ ਆ ਕਿ ਲੋਕਸ ਜਦੋਂ ਸੀਆਂ ਜਦੋਂ ਟਿੱਡੀਆਂ ਹਮਲਾ ਕਰਦੀਆਂ ਸੀ ਤੇ ਖਾਣ ਵਾਸਤੇ ਕੋਈ ਵੀ ਚੀਜ਼ ਨਹੀਂ ਸੀ ਬਚਦੀ ਕਿਉਂਕਿ ਟਿੱਡੀਆਂ ਲੰਘ ਗਈਆਂ ਬਿਲਕੁਲ ਸਫ਼ਾ ਚੱਟ ਦਰਖਤ ਤੇ ਜਾਂ ਪੈਲੀਆਂ 'ਚ ਇੱਕ ਵੀ ਪੱਤਾ ਨਹੀਂ ਰਹਿੰਦਾ ਤਾਂ ਲੋਕ ਇਹਨਾਂ ਨੂੰ ਖਾ ਜਾਂਦੇ ਸੀਗੇ ਸੋ ਇਟ ਇਜ਼ ਅ ਗੁੱਡ ਸੋਰਸ ਆਫ ਪ੍ਰੋਟੀਨ ਬਟ ਮਾਡਰਨ ਜ਼ਮਾਨੇ ਦੇ ਵਿੱਚ ਅਸੀਂ ਸਾਨੂੰ ਬੜੀ ਖਿਝ ਆਉਂਦੀ ਹੈ ਜੀ ਕੱਚਾ ਹੁੰਦਾ ਜੇ ਸੋਚਦੇ ਵੀ ਹਾਂ ਬਟ ਇਹ ਕੁਛ ਇਹੋ ਜਿਹੇ ਰਿਕਾਰਡਸ ਮਿਲਦੇ ਆ ਟਿੱਡੀਆਂ ਬਾਰੇ ਸੋ ਥੈਂਕ ਯੂ ਫੋਰ ਕੁਐਸਚਨਿੰਗ ਸਾਡੇ ਸਟੂਡੈਂਟ ਸੂਰਜ ਰਾਜਪੂਤ ਅਮਨਪ੍ਰੀਤ ਕੌਰ ਕੁਲਦੀਪ ਸਿੰਘ ਵੀਰ ਕੁਮਾਰ ਸੂਰਜ ਰਾਜਪੂਤ ਮੈਂ ਨਾਮ ਲੈ ਲਿਆ ਥੈਂਕ ਯੂ ਸਿੰਘ ਅੱਜ ਨਿਸ਼ੂ ਮੇਹਾ ਨਜ਼ਰ ਨਹੀਂ ਆ ਰਹੀ ਨਨੂ ਕਲਸੀ ਅਮਨ ਭਗਤ ਲਕਸ਼ਮਣ ਸਿੰਘ ਸੋ ਇਹ ਕਾਫੀ ਬੱਚੇ ਸਾਡੇ ਨਾਲ ਜੁੜੇ ਆ ਦੀਪ ਸਿੰਘ ਅਭਿਸ਼ੇਕ ਸਿੰਘ ਥੈਂਕ ਯੂ ਵੈਰੀ ਮੱਚ ਫੋਰ ਜੁਆਇਨਿੰਗ ਅਸੀਂ ਕੋਟਨ ਟੈਕਸਟਾਈਲ ਪਾਰਟ 2 ਦੇ ਵਿੱਚ ਇਸ ਦੇ ਬਾਰੇ ਡਿਟੇਲ ਦੇ ਵਿੱਚ ਅੱਗੇ ਗੱਲ ਕਰਾਂਗੇ ਸੋ ਪੰਜਾਬ ਸਕੂਲ ਸਿੱਖਿਆ ਵਿਭਾਗ SCERT ਦਫ਼ਤਰ ਮਾਣਯੋਗ ਸੈਕਟਰੀ ਸਾਹਿਬ ਸਾਡੇ ਕ੍ਰਿਸ਼ਨ ਕੁਮਾਰ ਜੀ ਮਾਣਯੋਗ ਯਾਦਵਿੰਦਰ ਸਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੁਆਇਨ ਕਰਨ ਵਾਸਤੇ